एक तनखाइए की परिभाषा की होंगी अकाल तख्त साहब वालों दोषी करार दिता जाता वह फिर समाजिक तौर पर विचर सकता जिस तरह सुखबीर बादल धरनिया च नज़र आए हैं। तुसी बाहर जनतक तौर पर नहीं जा सकते, तुसी कोई मीटिंगा नहीं कर सकते, तुसी बाहर जाके लोगों के विचरना नहीं। वो एक दो दी गुरु घर देख नहीं हो सकती, गुरु घर से अरदास नहीं हो सकती। तो अकाल तख्त साहब तो वह गोलक च भी माया नहीं पा सकता, गोलक के ना अकाल तख्त साहब के मत्था टेकन जा सकता ना गोलक च माया पा सकता। पर सुखबीर बादल तनखाइया करार तो धरनिया विचरते रहे पंचायती चोणा च, क्योंकि जिदी जमीर होवे जिदा संत जरनैल सिंह जी की जमीर ही फोटो भी विकती है। बिल्कुल, हाँ। जिदी जमीर मर जाए फोटो नहीं विकती। जदों सुखबीर बादल ने चिट्ठी च लेके अपनी गलतियां का कबूलनामा कर लिया, क्योंकि सुखबीर बादल तो है गृह मंत्री, प्रकाश सिंह बादल मुख्यमंत्री से, फिर अजिहे दे विच वह भी गुनाहगार मन्ने जाणगे जिहड़ा फकरे कौम उन्हां नूं दित्ता। फिर मैं एक दो आगुआं दी इंटरव्यू की जिस तरह अखंड कीर्तनी जथे दे मुख बुलारे ने आरपी सिंह, उन्होंने तो साफ कह दिता कि फकरे कौम वापस लैना चाहिए, क्योंकि गुनाहगार तो मुख्यमंत्री भी होया ना, फकरे कौम उन्हां नूं दित्ता गया सी। वार्ड जिहड़े अकाल तख्त साहब तो कुलदीप जी जिहड़े वार्ड दिते जांदे ने उह उन्हां नूं दिते जांदे ने जिन्होंने पंथ लई बहुत वड्डियां कोई कुर्बानियां कीतियां होण, पंथ लई बहुत मार के मारे होण, जां चंगे विद्वान होण, कोई चंगा कथावाच होण, कीर्तन होण, जां कोई चंगे लिखारी होण, लेकिन प्रकाश सिंह बादल नूं जिहड़ा सी आउट ऑफ वे जाके ये सी फकरे कौम का जिहड़ा अवार्ड दिता गया, वो अवार्ड देना बनता ही नहीं। इस वक्त कौम जिन्ना चिर इन्होंने अवार्ड वापस लिया कौम भावनावां जिहड़ियां अवार्ड वापस लिया जा सकता, वह लिया जा सकता, क्यों नहीं लिया जा सकता। पर हुण जिस तरह जिमनी चोणा अकाली दल के लीडर जथेदार साहिबान मिल के आए भी छोड़ दिती जाए चोण लड़, भी साडा जरनैल ही नहीं जे चोण मैदान च, असीं चोण किवें लड़ा, किवें फौजां जंग लड़ सकदियां ने, पर जथेदार साहबान ने पूरी ना करती, कहीं दिवाली तो बाद फैसला करांगे। फिर उस तो बाद बलटोहे का बयान आ जाता फेसबुक पर, तुम देखे होना कहता भी कोई कसर ना, कहते कोई छड़े हो हुण खत्म ही कर दे। संत जरनैल सिंह प्रेजिडेंट की कुछ उन्होंने चलो उन्होंने तो वह गुरु के बाणी अनुसार आ जी उन्होंने शहीद हुई आ, जे उस सोच का ही इस वक्त कोई उड़ा वड्डा कोई स्टेटस वाला हुंदा ते पंजाब दे इस तरह के सिखां दे हालात ही नहीं सी बणे। जिस तरह सिख कौम के सामने नवीं नवीं चुनौतियां खड़िया होंदिया ने तो उन्होंने चुनौतियों के विचों किवें निकलिया जा सकता है। जिस तरह पहला जथेदार ज्ञानी हरप्रीत सिंह ते बलटोहा दे विचकार विवाद चलिया, किवें जिस तरह ज्ञानी रघुवीर सिंह ने कहा कि घर आके धमकियां दित्तियां गईयां, फोन की रिकॉर्डिंग की, वो तमाम मसला जिहड़ा सिख कौम के सामने आ। पर जिहड़े अकाली दल के प्रधान सुखबीर सिंह बादल ने उन्होंने तनखाइया करार दिता गया, जिस तरह हुण अकाली दल के लीडर ने श्री अकाल तख्त साहब के जथेदार तक पहुँच की कि सानू जिहड़ी छूट दित्ती जाए चोण लड़न की, पर पूरी ना कर दित्ती है। जथेदार साहबान ने कहा कि दिवाली तो बाद मीटिंग सद्दांगे, तो मीटिंग तो बाद पूरा प्रोसैस आ जिहड़ा वो चलेगा। जदों एक व्यक्ति तनखाइया करार श्री अकाल तख्त साहब तो दिता जाता तो उसका सज़ा भुगतण तक का प्रोसैस हुंदा की है, किवें वह तनखाइया सज़ा भुगत सकता तो प्रोसैस किवें चलता है। साडे नाल आल इंडिया सिख स्टूडेंट फैडरेशन के जनरल सैकटरी सरबजीत सिंह सोहल ने तो इंजीनियर भी रहे ने, तो इन्होंने सिख कौम दे विच बहुत लंबा समा इन्होंने संघर्ष भी किया, तो संत जरनैल सिंह पिंडरांवाले दे पुराने साथी ने उन्होंने नाल कई मोर्चे भी लाए ने, तो पुलिस का तसद्दद भी इन्होंने अपने पिंडे ते हंडाया है। गलबात करांगे कि अकाली दल का भविख की रहन वाला, तो जिहड़े ये सवाल ने जिस तरह अज अकाली दल निघार वल गया है कारण की ने, किवें इन्ना अकाली दल खत्म हो गया कि पंजाब दे विचों खेतरी पार्टी जिसी काफ़िया कुरबानियां देण तो बाद होण दे विच आई सी पुरखियां ने कुरबानियां दित्तियां तां उह खत्म हो जाएगी, की भविख रहण वाला। वाहिगुरू जी का खालसा वाहिगुरू जी की फतह। वाहिगुरू जी का खालसा वाहिगुरू जी की फतह। सोल साहब की लगता तुहानूं एक तनखाइए की परिभाषा की होंगी है, तनखाइया जो श्री अकाल तख्त साहब तो करार दिता जाता तो वह पूरा प्रोसैस की होंगे सजा तक? तुम काफ़ी नेड़ों बचे उस चीज़ में, संत जरनैल सिंह पिंडरांवाले बहुत लंबा समा तुम रहे, उन्होंने मोर्चों के भी शमूलियत करते रहे, मोहरी होकर रोल नमाते रहे, प्रोसैस पूरा की होंगे है? कुलदीप सिंह जी ये है भी असं सानू बहुत असं अपनी जिंदगी खुशकिस्मत हैं वडभागे हाँ कि सानू गुरु घर की इस तरह की सोझी गुरु सानू परिवार चो मिली है जी। तो उस तो बाद संत जरनैल सिंह पिंडरांवाले जेडे कि दमदमिटिक साल के मुखी सके, तो भाई अमरीक सिंह जेडे आल इंडिया सिख सुन फैडरेशन के प्रधान से, उन्होंने जनरल शबेक सिंह जेडे से उन्होंने सानू बड़ा असी आनंद माणिया, उन्होंने बड़ा लंबा समा सानू विचरन का समा मिलया, तो वो असी उन्होंने बहुत कुछ जोड़ा वो सीखिया,
ਅਤੇ ਫੈਡਰੇਸ਼ਨ ਦੇ ਵਿੱਚੋਂ ਵੀ ਅਸੀਂ ਜਿਹੜੇ ਸਾਡੇ ਅਸੀਂ ਜਿਹੜੀ ਸਾਡੀ ਭੂਮਿਕਾ ਬਣੀ ਆ ਉਹ ਸਾਰੀ ਗੁਰਮਤ ਦੇ ਰਾਹੀਂ ਬਾਣੀ ਬਾਣੀ ਦੇ ਰਾਹੀਂ ਜਿਹੜੇ ਗੁਰਮਤ ਦੇ ਸਾਡੇ ਗੁਰਮਤ ਟ੍ਰੇਨਿੰਗ ਕੈਂਪ ਲੱਗਦੇ ਸੀ ਜੋ ਕੁਛ ਇਹ ਉਹਨੇ ਸਿੱਖਿਆ ਉਹ ਗੁਰੂ ਦੀ ਬਖਸ਼ਿਸ਼ ਨਾਲ ਅਸੀਂ ਆਪਣੀ ਜ਼ਿੰਦਗੀ 'ਚ ਨਿਭਾ ਰਹੇ ਹਾਂ ਜੀ। ਅਤੇ ਜਿਹੜਾ ਤੁਸੀਂ ਅੱਜ ਅਕਾਲੀ ਦਲ ਦਾ ਜਿਹੜਾ ਸੰਕਟ ਇਸ ਵਿੱਚ ਚੱਲ ਰਿਹਾ ਇਹ ਬਹੁਤ ਹੀ ਮੰਦਭਾਗਾ ਕਿ ਅਕਾਲੀ ਦਲ ਜਿਹੜੀ ਸਿੱਖਾਂ ਦੀ ਇੱਕ ਰਾਜਨੀਤਿਕ ਜਮਾਤ ਸੀਗੀ ਜਿਹਦੀ ਹੋਂਦ ਜਿਹੜੀ ਆ ਉਹ ਅਕਾਲ ਤਖਤ ਸਾਹਿਬ 'ਤੇ ਉਹਦੀ ਸਥਾਪਨਾ ਹੋਈ ਸੀਗੀ ਜੀ। ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਆ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਹੋਣ 'ਚ ਆਉਂਦਾ। ਉਹਦੇ 'ਚ ਬੜੀਆਂ ਉਸ ਵਕਤ ਸੂਝਵਾਨ ਲੋਕਾਂ ਨੇ ਬੈਠ ਕੇ ਫੈਸਲੇ ਹੋਏ, ਗੁਰਮਤੇ ਹੋਏ ਅਤੇ ਅਕਾਲ ਤਖਤ ਸਾਹਿਬ 'ਤੇ ਬੈਠ ਕੇ ਜਿਹੜੀ ਆ ਇਹ ਸਥਾਪਨਾ ਹੋਈ। ਅਤੇ ਅਕਾਲੀ ਕੌਣ ਆ ਉਹਦੀ ਪਰਿਭਾਸ਼ਾ ਵੀ ਜਿਹੜੀ ਆ ਜਿਹੜੇ ਬਣਾਈ ਸੀਗੀ ਉਹ ਨਨਕਾਣਾ ਸਾਹਿਬ ਦੇ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਜਦੋਂ ਸੰਸਕਾਰ ਉਹਨਾਂ ਦੀ ਰੋਸ਼ਨੀ ਦੀ ਲਾਈਟ ਦੇ ਵਿੱਚ ਮਤੇ ਲਿਖੇ ਗਏ ਸੀ ਜੀ। ਅਕਾਲੀ ਦਲ ਦਾ ਬਹੁਤ ਵੱਡਾ ਲੰਬਾ ਇਤਿਹਾਸ ਹੈ ਚੰਗਾ ਅਤੇ ਪਰ ਲੇਕਿਨ ਇਸ ਮੌਜੂਦਾ ਸਮੇਂ ਦੇ ਵਿੱਚ ਜਿਸ ਤਰ੍ਹਾਂ ਅਕਾਲੀ ਦਲ ਦੇ ਹਾਲਾਤ ਬਣ ਗਏ ਨੇ ਉਹ ਬਹੁਤ ਹੀ ਜਿਹੜੀ ਹੈ ਚਿੰਤਾ ਦਾ ਵਿਸ਼ਾ ਲੋਕਾਂ 'ਚ, ਸਿੱਖਾਂ ਦੇ ਵਿੱਚ ਬੜਾ ਚਿੰਤਾ ਦਾ ਵਿਸ਼ਾ ਕਿਉਂਕਿ ਸਿੱਖਾਂ ਦੀ ਰਾਜਨੀਤਿਕ ਪਾਰਟੀ ਸੀ ਉਹਦਾ ਜਿਹੜਾ ਇਸ ਤਰ੍ਹਾਂ ਹਾਰਨਾ ਉਹਦਾ ਪਾਰਟੀ ਦਾ ਬਹੁਤ ਲੋਅਰ ਲੈਵਲ 'ਚ ਜਾਣਾ ਇਹ ਸਾਰੇ ਲੋਕ ਇਹਦੇ ਲਈ ਚਿੰਤਤ ਨੇ, ਫਿਕਰਮੰਦ ਵੀ ਨੇ। ਲੇਕਿਨ ਉਹ ਜੇ ਜਿਹੜਾ ਕੁਛ ਹੋਇਆ ਕਿਉਂ ਹੋਇਆ ਇਹਦੇ ਕਾਰਨ ਬਹੁਤ ਨੇ। ਬਿਲਕੁਲ ਉਹਦੇ ਵਿੱਚ ਜਿਹੜੇ ਤੁਸੀਂ ਹੁਣੇ ਗੱਲ ਕੀਤੀ ਸੀ ਕਿ ਤਨਖਾਹੀ ਵਾਲੀ ਗੱਲ, ਵੇਖੋ ਵੀ ਅਕਾਲੀ ਦਲ ਤਾਂ ਉਹ ਸੀ ਜਿਹਦਾ ਬਣਿਆ ਸੀ ਕਿ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਚਲਾਉਣਾ ਅਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਉਹਦੇ ਮਗਰ ਇੱਕ ਸਿਆਸੀ ਤੌਰ 'ਤੇ ਧਿਰ ਬਣ ਕੇ ਖੜ੍ਹਨਾ ਉਹਦੇ ਪ੍ਰਬੰਧਾਂ ਲਈ ਅਤੇ ਸਿੱਖਾਂ ਲਈ ਸਿੱਖਾਂ ਦੀਆਂ ਜਿਹੜੀਆਂ ਮੰਗਾਂ ਸਿਆਸੀ ਤੌਰ 'ਤੇ ਨੇ ਦੂਸਰੀਆਂ ਮੰਗਾਂ ਨੇ ਉਹਨਾਂ ਦੀ ਤਰਜਮਾਨੀ ਕਰਨੀ। ਕੀ ਅਕਾਲੀ ਦਲ ਨੇ ਤਰਜਮਾਨੀ ਕੀਤੀ? ਨਹੀਂ ਹੁਣ, ਪਰ ਇਸ ਮੌਜੂਦਾ ਲਾਹਕ 'ਚ ਆ ਕੇ ਜਦੋਂ ਤੋਂ ਸਰਕਾਰਾਂ ਬਣੀਆਂ ਨੇ ਇਹਨਾਂ ਦੀਆਂ ਲੰਮਾ ਸਮਾਂ ਚੱਲੀਆਂ ਨੇ ਜੀ, ਉਹ ਸਰਕਾਰਾਂ ਦੇ ਦਰਮਿਆਨ ਜੋ ਲੋਕਾਂ ਨੂੰ ਰਾਹਤ ਮਿਲਣੀ ਸੀ, ਜੋ ਲੋਕਾਂ ਨੇ ਆਪਣੇ ਆਪ ਸਮਝਣਾ ਵੀ ਸਾਡੀ ਸਰਕਾਰ ਆ ਇਹਦੇ 'ਚ ਸਾਡੀ ਸਰਕਾਰ 'ਚ ਸਾਨੂੰ ਕਿਹੜੀਆਂ ਸਹੂਲਤਾਂ ਮਿਲਣੀਆਂ, ਬਜਾਏ ਇਸ ਦੀ ਕਿ ਜਿਹੜੀਆਂ ਜਿਸ ਬੇਸ 'ਤੇ ਸਿੱਖਾਂ ਦੀਆਂ ਮੰਗਾਂ ਨੇ ਸਿੱਖ ਕਾਜ਼ ਵਾਸਤੇ ਇਹ ਅਕਾਲੀ ਦਲ ਬਣਿਆ ਸੀ ਉਹ ਬਿਲਕੁਲ ਹੀ ਛੱਡ ਦਿੱਤਾ। ਜਿਹੜੇ ਨੀਲੀ ਪੱਗ ਵਾਲੇ ਜਿਹੜੇ ਅਕਾਲੀ ਸੀ ਬੇਸਿਕਲੀ ਜਿਹੜੇ ਬਾਣੀ ਬਾਣੇ ਦੇ ਹੁੰਦੇ ਸੀ, ਬਾਣੀ ਪੜ੍ਹਦੇ ਸੀ ਪਿੰਡਾਂ 'ਚ, ਪਰਿਵਾਰ ਸਾਰੇ ਅੰਮ੍ਰਿਤਧਾਰੀ ਹੁੰਦੇ ਸੀ, ਅੱਜ ਨੀਲੀਆਂ ਪੱਗਾਂ ਦੇਖਦੇ ਨੇ ਪਾਰਟੀ 'ਚ, ਨੀਲੀਆਂ ਪੱਗਾਂ ਬਿਲਕੁਲ ਹੀ ਗਾਇਬ ਕਰਤੀਆਂ ਉਹਦੀ ਥਾਂ 'ਤੇ ਟੈਟੂਆਂ ਵਾਲੇ ਅਤੇ ਉਹਦੇ 'ਤੇ ਜਿਹਨਾਂ ਮੁਰਕੀਆਂ ਵਾਲੇ ਜਿਹਨਾਂ ਟੈਟੂ ਬਣਾਏ ਆ ਉਹਦੇ 'ਚ SOI ਜਿੱਦਾਂ ਯੂਥ ਕਲ ਦੇ ਜਿਸ ਤਰ੍ਹਾਂ ਬਣੇ ਉਹ ਬਣ ਗਏ ਕਿ ਜਿਹਨਾਂ ਦਾ ਸਿੱਖੀ ਨਾਲ ਵਾਹ ਵਾਸਤਾ ਨਹੀਂ, ਜਿਹਨਾਂ ਦੇ ਜਿਹੜੇ ਸਿੱਖੀ ਤੋਂ ਦੂਰ ਸੀ। ਸਿਰਫ ਕੀ ਸੀ ਵੀ ਉਹ ਪ੍ਰੋਪਰਟੀ ਡੀਲਰ ਸੀਗੇ, ਉਹਨਾਂ ਕੋਲ ਫੋਰਚੂਨ ਗੱਡੀਆਂ ਸੀ, ਉਹਨਾਂ ਕੋਲ ਪੈਸੇ ਸੀ, ਲੇਕਿਨ ਉਹਨਾਂ ਕੋਲ ਗੁਰਮਤ ਨਹੀਂ ਸੀ ਹੈਗੀ। ਜਿਹਦੇ ਲਈ ਅਕਾਲੀ ਦਲ ਬਣਿਆ ਸੀ ਉਹ ਹੈ ਨਹੀਂ ਸੀ ਅਤੇ ਜਿਹੜਾ ਨਹੀਂ ਚਾਹੀਦਾ ਸੀ ਉਹ ਉਹਨਾਂ ਕੋਲ ਸੀਗਾ, ਜਿਸ ਕਰਕੇ ਇਸ ਤਰ੍ਹਾਂ ਦੇ ਹਾਲਾਤ ਅਕਾਲੀ ਦਲ ਦੇ ਲੋਕਾਂ ਤੋਂ ਦੂਰ ਹੋ ਗਿਆ, ਲੋਕਾਂ ਨੇ ਇਗਨੋਰ ਕਰ ਦਿੱਤਾ। ਜਿਹੜੀਆਂ ਸਰਕਾਰਾਂ ਜਦੋਂ ਬਣੀਆਂ ਨੇ 2007 ਤੋਂ ਲੈ ਕੇ 2017 'ਚ, ਉਸ ਤੋਂ ਪਹਿਲਾਂ 1997 ਤੋਂ ਲੈ ਕੇ 2002, ਉਹਦੇ 'ਚ ਜਿਹੜਾ ਸਮਾਂ ਸਾਡਾ 78 ਤੋਂ ਸ਼ੁਰੂ ਹੋ ਜਾਂਦਾ ਵਿਸਾਖੀ ਦੀ 19 ਅਪ੍ਰੈਲ ਤੋਂ, ਉਹਦਾ 1978 ਦੀ ਸ਼ੁਰੂਆਤ ਤੋਂ ਬਾਅਦ ਜਿਹੜਾ ਸਾਡਾ ਫਿਰ ਧਰਮ ਯੁੱਧ ਮੋਰਚਾ ਆਉਂਦਾ, ਜੋ ਕੁਛ ਉਸ ਤੋਂ ਬਾਅਦ ਜੋ ਕੁਛ ਸਿੱਖਾਂ 'ਤੇ ਤਸ਼ੱਦਦ ਸ਼ੁਰੂ ਹੋ ਗਿਆ 1992-84 ਤੋਂ ਬਾਅਦ, ਉਹਨੂੰ ਰਾਹਤ ਜਦੋਂ ਮਿਲਣੀ ਸੀ ਉਹ ਆਪਣੀ ਸਰਕਾਰਾਂ 'ਚ ਮਿਲਣੀ ਸੀ, ਪਰ ਆਪਣੀਆਂ ਸਰਕਾਰਾਂ ਜਿਹੜੀਆਂ ਬਣੀਆਂ ਉਹਦੇ 'ਚ ਰਾਹਤ ਕੀ ਮਿਲਣੀ ਸੀਗੀ, ਉਹਦੇ 'ਚ ਜਿਨ੍ਹਾਂ 'ਤੇ ਉੱਤੇ ਜਿਹਨਾਂ ਤਸ਼ੱਦਦ ਕੀਤਾ, ਜਿਨ੍ਹਾਂ 'ਤੇ ਆਪਾਂ ਜਿਹਨਾਂ ਨੂੰ ਸਜਾਵਾਂ ਦੇਣੀਆਂ ਸੀ ਉਹਨਾਂ ਨੂੰ ਤਾਂ ਆਪਾਂ ਤਰੱਕੀਆਂ ਦੇਣ ਲੱਗ ਪਏ, ਅਤੇ ਜਿਹਨਾਂ ਨੂੰ ਰਾਹਤ ਦੇਣੀ ਸੀ ਉਹਨਾਂ ਦੇ ਪੁਲਿਸ ਮੁਕਾਬਲੇ ਬਣਨ ਲੱਗ ਪਏ। ਕਿਤੇ ਜੇਲ੍ਹਾਂ ਦੇ ਵਿੱਚ ਪਹਿਲਾਂ ਜੇਲ੍ਹਾਂ ਸੀ, ਜੇਲ੍ਹਾਂ 'ਚੋਂ ਕੱਢ ਕੇ ਵੀ ਮਾਰਨ ਲੱਗ ਪਏ, ਪੁਲਿਸ ਠਾਣੇ ਤਸ਼ੱਦਦ ਹੋਇਆ। ਉਹਦੇ 'ਚ ਬੜੀ ਵੱਡੀ ਗੱਲ, ਭਾਈ ਗੁਰਦੇਵ ਸਿੰਘ ਜੀ ਜਿਹੜੇ ਸੀ ਉਹ ਜਥੇਦਾਰ ਅਕਾਲ ਤਖਤ ਰਹੇ ਨੇ, ਉਹਨਾਂ ਦੀ ਆਪਾਂ ਪਿੱਛੇ ਜੇ ਆਪਾਂ ਜਿਹੜੀ ਸਾਰੀ ਪੜ੍ਹੀ ਹੈ ਕਿ ਉਹਨਾਂ ਦੇ ਕਿਸ ਤਰ੍ਹਾਂ ਤਸ਼ੱਦਦ ਹੋਇਆ, ਕਿਸ ਤਰ੍ਹਾਂ ਉਹਨਾਂ ਦਾ ਮੁਕਾਬਲੇ ਬਣੇ, ਇੱਕ ਨਹੀਂ ਉਸ ਤੋਂ ਬਾਅਦ ਨਗੋਦਰ ਕਾਂਡ ਦੇ 4 ਸਾਡੇ ਫੈਡਰੇਸ਼ਨ ਦੇ ਯੰਗ ਸੀਗੇ, ਕਾਲੇ ਲਾਲਪੁਰ ਖਾਲਸਾ ਕਾਲਜ ਦੇ ਪੜ੍ਹਦੇ ਰਵਿੰਦਰ ਸਿੰਘ ਹੋਣੀ, ਚਿਲਮਲ ਸਿੰਘ ਹੋਣੀ ਸੀ, ਉਹਨਾਂ ਦਾ ਵੇਖੋ ਕੀ ਪ੍ਰੋਟੈਸਟ ਕਰ ਰਹੇ ਨੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਅਤੇ ਉਸ 'ਚ ਪ੍ਰੋਟੈਸਟ ਲਈ ਕਰ ਰਹੇ ਕਿ ਦੋਸ਼ੀਆਂ ਨੂੰ ਫੜਿਆ ਜਾਵੇ, ਉੱਥੇ ਉਹਨਾਂ ਨੂੰ ਗੋਲੀਆਂ ਮਾਰਤੀਆਂ ਜਾਂਦੀਆਂ। ਅਤੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਜਿਹੜੇ ਦਰਬਾਰਾ ਸਿੰਘ ਗੁਰੂ ADC ਸੀਗੇ ਅਤੇ ਅਜ਼ਹਾਰ ਆਲਮ ਉੱਥੇ SSP ਸੀ, ਉਹਨਾਂ ਨੂੰ ਤੁਸੀਂ ਲਿਆ ਕੇ ਅਤੇ ਆ ਕੇ ਪੋਲੀਟਿਕਸ ਦੇ ਵਿੱਚ ਉਹਨਾਂ ਨੂੰ ਆਪਣੇ ਪੋਲੀਟੀਕਲ ਐਡਵਾਈਜ਼ਰ ਬਣਾ ਰਹੇ ਹੋ,
ਉਹਨਾਂ ਨੂੰ ਇਹ ਚੀਜ਼ ਨੇ ਕਿੰਨਾ ਇਫੈਕਟ ਕੀਤਾ ਪਾਰਟੀ ਨੂੰ ਜਿਹੜੇ ਜਦੋਂ ਦੱਸਿਆ ਵੀ ਯਾਰ ਆਲਮ ਦੇ ਪਰਿਵਾਰ ਨੂੰ ਟਿਕਟ ਦਿੱਤੀ ਦਰਬਾਰਾ ਗੁਰੂ ਜਿਹੜਾ ਨਕੋਦਰ ਕਾਂਡ ਦੇ ਵਿੱਚ ਭਾਵੇਂ ਉਹ ਕਹਿੰਦੇ ਮੇਰਾ ਕੋਈ ਹੱਥ ਨਹੀਂ ਕਈ ਵਾਰ ਉਹ ਕਹਿ ਚੁੱਕੇ ਨੇ ਉਹ ਚੀਜ਼ ਨੇ ਕਿੰਨਾ ਇਫੈਕਟ ਕੀਤਾ ਪਾਰਟੀ ਬਹੁਤ ਕੀਤਾ ਜੀ ਕਿਉਂਕਿ ਜਦੋਂ ਤੁਸੀਂ ਆਪਣੇ ਪਰਿਵਾਰ 'ਚ ਹੀ ਹੋਵੇ ਜੇ ਕਿਸੇ ਪਰਿਵਾਰ ਨਾਲ ਸਾਡਾ ਝਗੜਾ ਹੋਇਆ ਕੋਈ ਸਾਡਾ ਦੁਸ਼ਮਣ ਵੈਰੀ ਦੁਸ਼ਮਣ ਹੋਵੇ ਅਤੇ ਉਹ ਵੈਰੀ ਦੁਸ਼ਮਣ ਨੂੰ ਤਾਂ ਤੁਸੀਂ ਉਹਦੇ ਨਾਲ ਮਿੱਤਰਤਾ ਕਰਕੇ ਆਪਣੇ ਘਰ ਦਾ ਸਾਰਾ ਕੁਛ ਉਹਦੇ ਹਵਾਲੇ ਕਰ ਦਿਓ ਅਤੇ ਜਿਹੜੇ ਆਪਣੇ ਮੈਂਬਰ ਨੇ ਉਹਨਾਂ ਨੂੰ ਘਰ ਤੋਂ ਬਾਹਰ ਕੱਢ ਦਿਓ ਇਹ ਤੁਸੀਂ ਨਾ ਇਜ਼ਾਰਮ ਇਹ ਤਾਂ ਉਹ ਦੋਸ਼ੀ ਸੀ ਸਾਡੇ ਉਸ ਸਮੇਂ ਦੇ ਜਿਨ੍ਹਾਂ ਨੇ ਤਸ਼ੱਦਦ ਕੀਤਾ ਬੇਤਹਾਸ਼ਾ ਤਸ਼ੱਦਦ ਕੀਤਾ ਇੱਕ ਨਹੀਂ ਆਲਮ ਸੈਨਾ ਵੀ ਬਣਾਈ ਬਿਲਕੁਲ ਜਿਹੜੀ ਕਿ ਲੋਕਾਂ ਦੀ ਸਵੇਰੇ ਜਾ ਕੇ ਘਰਾਂ ਦੇ ਵਿੱਚ ਉਹਨਾਂ ਕੋਲ ਜਾਣਾ ਪੁਲਿਸ ਬਣ ਕੇ ਜਾਣਾ ਰਾਤ ਨੂੰ ਲੁਟੇਰੇ ਬਣ ਕੇ ਚੱਲ ਜਾਣਾ ਰਾਤ ਨੂੰ ਵੀ ਲੁੱਟਦੇ ਰਹੇ ਸਵੇਰੇ ਵੀ ਲੁੱਟਦੇ ਰਹੇ ਅਤੇ ਇਹਨਾਂ ਨੇ ਕਿੰਨਾ ਜਿਹੜੇ ਅੰਨੋ ਆਈ ਕਤਲੋ ਗਾਰਤ ਜਿਹੜੀ ਹੋਈ ਆ ਉਹਦੇ 'ਚ ਬਹੁਤ ਵੱਡਾ ਹੱਥ ਇਹਨਾਂ ਪੁਲਿਸ ਮੁਲਾਜ਼ਮਾਂ ਦਾ ਸੀ ਨਹੀਂ ਪਰ ਜਦੋਂ ਅਕਾਲੀ ਦਲ ਸੱਤਾ ਦੇ ਵਿੱਚ ਆਇਆ ਬਾਦਲ ਦਾ ਰਾਜ ਆਇਆ ਕਿਉਂ ਨਹੀਂ ਸਮਝ ਸਕੇ ਉਹਨਾਂ ਨੂੰ ਪਤਾ ਨਹੀਂ ਚੱਲ ਸਕਿਆ ਕਿ ਸੱਤਾ ਦਾ ਨਸ਼ਾ ਹੀ ਇੰਨਾ ਸੀ ਚੜ ਗਿਆ ਸੀ ਕਿ ਪਤਾ ਨਹੀਂ ਲੱਗਦਾ ਸੀ ਕਿ ਅਸੀਂ ਗਲਤੀਆਂ ਕਿਹੜੀਆਂ ਕਿਹੜੀਆਂ ਕਰ ਰਹੇ ਹਾਂ ਉਹਦੇ 'ਚ ਇਸ ਤਰ੍ਹਾਂ ਹੋਇਆ ਵੀ ਜਦੋਂ ਅਸਲ 'ਚ ਜਦੋਂ ਤੁਸੀਂ ਆਪਣੇ ਅਕੀਦੇ ਤੋਂ ਦੂਰ ਚਲੇ ਜਾਂਦੇ ਹੋ ਜਿਹੜਾ ਤੁਹਾਡਾ ਬੇਸ ਸੀ ਉਹ ਉਹਨੂੰ ਉਹਦੀ ਸ਼ੁਰੂਆਤ ਹੁੰਦੀ ਆ 1996 'ਚ ਜਦੋਂ ਮੋਗਾ ਕਾਨਫਰੰਸ ਹੁੰਦੀ ਆ ਮੋਗਾ ਕਾਨਫਰੰਸ ਜਦੋਂ ਕੀਤੀ ਜਾਂਦੀ ਉਹਦੇ 'ਚ ਅਕਾਲੀ ਦਲ ਨੇ ਆਪਣੀ ਜਿਹੜੀ ਪਰਿਭਾਸ਼ਾ ਸੀ ਨਾ ਉਹ ਬਦਲਤੀ ਜੀ ਪਹਿਲਾਂ ਸਿੱਖਾਂ ਦੀਆਂ ਸਿੱਖ ਮੰਗਾਂ ਦੀਆਂ ਸਿੱਖੀ ਦੀਆਂ ਪੰਜਾਬ ਦੀਆਂ ਕਿਸਾਨੀ ਦੀਆਂ ਮਜ਼ਦੂਰਾਂ ਦੀਆਂ ਉਹਨਾਂ ਨੂੰ ਰਿਪ੍ਰਜੈਂਟ ਕਰਦੀ ਸੀ ਮੁੜ ਕੇ ਆ ਕੇ ਇਹਨਾਂ ਨੇ ਸਿੱਖੀ ਨੂੰ ਤਿਲਾਂਜਲੀ ਦੇ ਦਿੱਤੀ ਇਹਨਾਂ ਨੇ ਪੰਜਾਬੀ ਪਾਰਟੀ ਬਣਾ ਲਈ ਇਹਦੀ ਸ਼ੁਰੂਆਤ 1996 'ਚ ਹੀ ਹੋ ਜਾਂਦੀ ਆ ਕਿ ਇਹਨਾਂ ਨੇ ਉਸ ਅਕਾਲੀ ਦਲ ਨੂੰ ਤਿਲਾਂਜਲੀ ਦੇ ਦਿੱਤੀ ਜਿਸ ਅਕਾਲੀ ਦਲ ਦੀ ਸਥਾਪਨਾ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਹੋਈ ਸੀ ਦੂਸਰਾ ਮੈਂ ਤੁਸੀਂ ਜਿਹੜਾ ਸਵਾਲ ਸੀ ਤੁਹਾਡਾ ਤਨਖਾਹੀਏ ਵਾਲਾ ਤਨਖਾਹੀਏ ਦਾ ਪ੍ਰੋਸੈਸ ਕੀ ਹੁੰਦਾ ਕਿ ਹੁਣ ਜਿਹੜਾ ਤਨਖਾਹੀ ਆ ਕਿਉਂ ਹੋਇਆ ਇਹ ਸਮਝੋ ਵੀ ਅਕਾਲੀ ਦਲ ਦਾ ਪ੍ਰਧਾਨ ਦਾ ਅਤੇ ਸਤਿਕਾਰ ਹੁੰਦਾ ਸੀ ਅਕਾਲ ਤਖ਼ਤ ਸਾਹਿਬ 'ਤੇ ਹਰ ਥਾਂ 'ਤੇ ਉਹ ਜਦੋਂ ਜਾਂਦੇ ਸੀ ਮੋਰਚੇ ਲੱਗਦੇ ਸੀ ਮੋਰਚਿਆਂ ਜਾਂਦੇ ਸੀ ਜਦੋਂ ਮੋਰਚੇ ਦੀ ਜਿੱਤ ਹੁੰਦੀ ਸੀ ਅਤੇ ਮੋਰਚੇ ਜਿੱਤ ਤੋਂ ਬਾਅਦ ਆ ਕੇ ਗੁਰੂ ਘਰ 'ਚ ਫਿਰ ਉੱਥੇ ਅਖੰਡ ਪਾਠ ਰੱਖੇ ਜਾਂਦੇ ਸੀ ਸਮਾਗਮ ਦੇ ਉੱਥੇ ਉਹਨਾਂ ਨੂੰ ਸਰੋਪੇ ਪਾਏ ਜਾਂਦੇ ਸੀ ਅਤੇ ਉਹਨਾਂ ਦੀ ਵਡਿਆਈ ਕੀਤੀ ਜਾਂਦੀ ਸੀ ਆਹ ਸਾਡਾ ਮੋਰਚਾ ਲੱਗਾ ਅਤੇ ਇਹਦੇ 'ਚ ਸੰਗਤਾਂ ਨੇ ਸਾਡਾ ਇੰਨਾ ਸਾਥ ਦਿੱਤਾ ਉਹ 'ਚ ਮੋਰਚੇ ਸਾਡੀਆਂ ਆਹ ਪ੍ਰਾਪਤੀਆਂ ਹੋਈਆਂ ਅਤੇ ਅਕਾਲੀ ਦਲ ਦੇ ਪ੍ਰਧਾਨ ਦਾ ਰੁਤਬਾ ਵੱਧ ਜਾਂਦਾ ਸੀ ਪਰ ਇਸ ਵਕਤ ਉਹ ਅਕਾਲੀ ਦਲ ਉਹ ਉਹਨੂੰ ਤਨਖਾਹੀ ਆ ਕਿਉਂ ਕਰਾ ਦੇਣਾ ਪਿਆ ਕਿ ਤੁਹਾਡੀ ਸਰਕਾਰ 'ਚ ਅਸੀਂ ਗਲਤੀਆਂ ਇੰਨੀਆਂ ਵੱਡੀਆਂ ਕਰ ਲਈਆਂ ਜਦੋਂ ਕਿ ਉਸ ਸਰਕਾਰ ਦੇ ਦਰਮਿਆਨ ਜਿਹੜਾ ਬਰਗਾਰੀ ਕਾਂਡ ਵਾਪਰਦਾ ਪਹਿਲੀ ਗੱਲ ਤਾਂ ਉਸ ਤੋਂ 2007 'ਚ ਜਦੋਂ ਸਰਸੇ ਵਾਲੇ ਸਾਧ ਨੇ ਦਸਮ ਪਾਤਸ਼ਾਹ ਦੀ ਪੁਸ਼ਾਕ ਪਾ ਕੇ ਇੱਕ ਢਕਵੰਜ ਰਚਿਆ ਜਿਹਦਾ ਬਹੁਤ ਵੱਡਾ ਜਾਣਾ ਪੰਜਾਬ ਦੇ ਵਿੱਚ ਇੰਨਾ ਵੱਡਾ ਰੋਸ ਹੋਇਆ ਲੋਕ ਸੜਕਾਂ 'ਤੇ ਆਏ ਉਹਦੇ 'ਚ ਸ਼ਹੀਦੀਆਂ ਵੀ ਸਨਾਮ 'ਤੇ ਲੜਕਾ ਸੀ ਬੜਾ ਨੌਜਵਾਨ ਸੀ ਉਹਦੀ ਸ਼ਹੀਦੀ ਹੋਈ ਲੋਕਾਂ ਨੂੰ ਜੇਲ੍ਹਾਂ 'ਚ ਕੱਟਿਆ ਗਿਆ ਤਸ਼ੱਦਦ ਹੋਇਆ ਅਤੇ ਉਹਦੀ ਸ਼ੁਰੂਆਤ ਉਦੋਂ ਹੋ ਜਾਂਦੀ ਆ ਉਹ 'ਤੇ ਕੇਸ ਰਜਿਸਟਰ ਕਰਦੇ ਨੇ ਲੇਕਿਨ ਸਰਕਾਰ ਜਿਹੜੇ ਤਾਂ ਪ੍ਰੋਟੈਸਟ ਕਰਦੇ ਉਹਨਾਂ 'ਤੇ ਲਾਠੀਚਾਰਜ ਹੁੰਦੇ ਆ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਉਹਨੂੰ ਸਿਕਿਉਰਿਟੀ ਫਿਰ ਉਹਦੇ ਲਈ ਇਹਨਾਂ ਨੇ 2012 'ਚ ਜਦੋਂ ਸਰਕਾਰ ਦੀ ਦੁਬਾਰਾ ਇਲੈਕਸ਼ਨ ਡਿਕਲੇਅਰ ਹੋ ਗਈ ਸੀ ਇਲੈਕਸ਼ਨ ਤੋਂ ਇਹਨਾਂ ਨੇ ਚੋਣ ਤੋਂ ਇੱਕ ਹਫ਼ਤਾ ਪਹਿਲਾਂ ਹੀ ਉਹਦਾ ਕੇਸ ਵਿਡਰਾ ਕਰ ਲਿਆ ਜਿਹਦੀ ਅਜੇ ਜਿਸ ਬਾਰੇ ਅਜੇ ਵੀ ਚਰਚਾ ਬੜੀ ਚੱਲ ਰਹੀ ਹੈ ਕਿ ਜਿਹਨੇ ਇੰਨਾ ਵੱਡਾ ਗੁਰੂ ਪੰਥ ਦੇ ਨਾਲ ਅਕਾਲ ਤਖ਼ਤ ਸਾਹਿਬ ਦੇ ਨਾਲ ਆਡਾ ਲਾਇਆ ਉਹਦੀ ਦਸਮ ਪਾਤਸ਼ਾਹ ਦੀ ਉਹਨੇ ਰੀਸ ਕਰਨ ਦੀ ਗੱਲ ਕੀਤੀ ਉਹਨੂੰ ਤੁਸੀਂ ਕੇਸ ਵਾਪਸ ਲੈ ਰਹੇ ਹਾਂ ਅਤੇ ਦੂਸਰੀ ਸਰਕਾਰ ਜਦੋਂ 12 ਤੋਂ ਬਣਦੀ ਆ ਉਹਦੇ 'ਚ ਫਿਰ ਜਦੋਂ ਤੁਸੀਂ ਦੇਖੋ ਵੀ ਤਸ਼ੱਦਦ ਕਿਸ ਤਰ੍ਹਾਂ ਹੁੰਦਾ 2015 ਜਦੋਂ ਬਰਗਾੜੀ ਕਾਂਡ ਵਾਪਰਦਾ ਬੁਰਜ ਜਵਾਹਰ ਸਵਾਲੇ ਤੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਕਰਦੇ ਨੇ ਉਹਦੇ 'ਚ ਸਾਰੀ ਭੂਮਿਕਾ ਸਹਿਬਤ ਆ ਰਹੀ ਆ ਕਿ ਸਰਸੇ ਵਾਲੇ ਸਾਧ ਦੀ ਸਾਰੀ ਵਿਉਂਤਬੰਦੀ ਉਹਦੀ ਆ ਮਹਾਰਾਜ ਦਾ ਸਰੂਪ ਚੋਰੀ ਕਰਨਾ ਚੋਰੀ ਕਰਨ ਤੋਂ ਬਾਅਦ ਫਿਰ ਉਹਦੇ ਇਸ਼ਤਿਹਾਰ ਲਾਉਣੇ ਇਸ਼ਤਿਹਾਰ ਲਾਉਣਾ ਵੀ ਤੁਹਾਡਾ ਗੁਰੂ ਅਸੀਂ ਚੁੱਕ ਲਿਆ ਤੁਹਾਡੀ ਜੁਰਦਿਆ ਦੇ ਲਾਉਣਾ ਸਾਰੀਆਂ ਰਿਕਾਰਡਜ਼ ਨੇ ਫਿਰ ਉਹਨਾਂ ਦੇ ਇਸ਼ਤਿਹਾਰ ਲਾਉਣ ਤੋਂ ਬਾਅਦ ਫਿਰ ਉਹਦੇ ਪੱਤਰੇ ਜਿਹੜੇ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਹ ਪੱਤਰੇ ਖਿਲਾਰੇ ਗਏ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਹ ਜਿਹੜੀ ਹੋਇਆ ਉਸ ਤੋਂ ਮਗਰੋਂ ਲੋਕ ਜਿਹੜੀਆਂ ਸੰਗਤਾਂ 'ਚ ਰੋਹ ਪੈਦਾ ਹੋ ਗਿਆ ਅਤੇ ਉਹਨਾਂ ਨੇ ਪ੍ਰੋਟੈਸਟ ਕੀਤਾ ਮਹਿਬਲ ਕਾਂਡ ਸੀ ਕਿ ਕੋਟਕਪੂਰਾ ਸੀ ਜਿਹੜਾ ਵੇਖੋ ਨਾ ਜਦੋਂ ਆਪਣੇ ਸਾਡੇ ਗੁਰੂ ਨੂੰ ਤੁਸੀਂ ਇਸ ਤਰ੍ਹਾਂ ਰੋਲੋਗੇ ਤਾਂ ਸਿੱਖਾਂ ਦਾ ਪ੍ਰੋਟੈਸਟ ਕਰਨਾ ਤਾਂ ਬਣਦਾ ਆਪਣੇ ਗੁਰੂ ਲਈ ਪੰਜਾਬ ਸੂਬਾ ਉਹ ਵੀ ਪੰਜਾਬ ਸਭ ਤੋਂ ਵੱਧ ਜਦੋਂ ਜਦੋਂ ਕਿ ਆਪਾਂ ਹਰ ਧਰਮ ਦਾ ਸਤਿਕਾਰ ਅਸੀਂ ਤਾਂ ਕਿਸੇ ਦੇ ਦੂਸਰੇ ਧਰਮ ਦਾ ਵੀ ਕਿਸੇ ਦੇ ਧਰਮ ਗ੍ਰੰਥ ਨੂੰ ਅਸੀਂ ਉਹਨੂੰ ਉਹਨਾਂ ਸਤਿਕਾਰ ਕਰਦੇ ਜਿੰਨਾ ਆਪਣੇ ਗੁਰੂ ਗ੍ਰੰਥ ਸਾਹਿਬ ਦਾ ਕਰਦੇ ਅਤੇ ਉਹਨਾਂ ਨੇ ਜਦੋਂ ਪ੍ਰੋਟੈਸਟ ਕੀਤਾ ਤੁਸੀਂ ਉੱਥੇ ਵੀ ਪੁਲਿਸ ਜਿਹੜੀ ਅਣਪਛਾਤੀ ਪੁਲਿਸ ਕਿਹਾ ਗੋਲੀਆਂ ਚਲਾ ਕੇ ਦੋ ਸਿੰਘ ਸ਼ਹੀਦ ਕਰ ਦਿੱਤੇ ਅਤੇ ਉਹ ਸ਼ਹੀਦੀਆਂ ਜਦੋਂ ਆਪਾਂ ਉਹਨਾਂ ਨੂੰ ਕਰ ਦਿੱਤੇ
तो फिर अभी प्रोटेस करते तुम फिर उन्होंने केस उन्होंने रजिस्टर करने बजाय जे उत्थे प्रोटेस उन्होंने केस रजिस्टर करते उस केस में बिल्कुल सीरीयस नहीं लिया कोई इनकुआरियां नहीं कराइया वो जोड़ा रोस इन्ना व्डा हो गया फिर उत्थे संगतां वालों एक चब्बे जोड़ा सरबत खालसा बुलाया गया ਭਾਵੇਂ ਉਹ ਚ ਕੋਈ ਪ੍ਰਾਪਤੀਆਂ ਨਹੀਂ ਹੋ ਸਕੀਆਂ ਲੇਕਿਨ ਉਹ ਇਕੱਠ ਤੋਂ ਹੋਇਆ ਨਾ ਉਹ ਸਾਰਾ ਕੁਝ ਇਹਨਾਂ ਨੇ ਉਹ ਸਾਰੇ ਉਹ ਅਕਾਲੀ ਦਲ ਦੇ ਵਿਰੋਧ ਚ ਸੀ ਅਕਾਲੀ ਦਲ ਦੇ ਵਿਰੋਧ ਚ ਖੜ ਕੇ ਲੋਕਾਂ ਨੇ ਆਪਣੇ ਆਪਣੀਆਂ ਰੈਮਾਂ ਉਹ ਲੋਕ ਉਸ ਵਿਰੋਧ ਨੂੰ ਦਰਸਾਉਣ ਵਾਸਤੇ ਗਏ ਅਤੇ ਉੱਥੇ ਤੁਸੀਂ ਦੇਖੋ ਫਿਰ ਉਹਦੇ ਦਰਮਿਆਨ ਵੀ ਕੀ ਹੁੰਦੀ ਆ ਕਿ ਜਦੋਂ ਉੱਥੇ ਜਿਹੜਾ ਸੌਦਾ ਸਾਧ ਹੁੰਦਾ ਉੱਥੋਂ ਸਾਧ ਨੂੰ ਦਰਮਿਆਨ ਹੀ ਤੁਸੀਂ ਉਹਨੂੰ ਉੱਥੇ ਮਾਫ਼ੀਨਾਮਾ ਦੇ ਦਿੰਦੇ ਹਾਂ ਸਿੰਘ ਸਾਹਿਬ ਨੂੰ ਆਪਣੇ ਘਰਾਂ 'ਚ ਬੁਲਾਇਆ ਘਰ 'ਚ ਬੁਲਾ ਕੇ ਉਹਨਾਂ ਨੂੰ ਡਿਕਟੇਟ ਕੀਤਾ ਇੱਕ ਫਰਜ਼ੀ ਚਿੱਠੀ ਜਿਹੜੀ ਚਿੱਠੀ ਇਸ ਵਕਤ ਬਹੁਤ ਚਰਚਾ ਦਾ ਵਿਸ਼ਾ ਜਿਹਦੇ ਤਹਿਤ ਝੂਠੇ ਤੌਰ 'ਤੇ ਜਿਹੜੀ ਆ ਉਹ ਮਾਫ਼ੀਨਾਮੀ ਹੋਈ ਉਹ ਚਿੱਠੀ ਦੀਆਂ ਉਹਦੇ ਮਗਰੋਂ ਪਹਿਲਾਂ ਵੇਖੋ ਗਿਆਨੀ ਗੁਰਮੁਖ ਸੋਹਣਾ ਨੇ ਉਹਦੇ ਬਾਰੇ ਬੜਾ ਕਲੀਅਰ ਕੀਤਾ ਫਿਰ ਉਸ ਤੋਂ ਹੁਣ ਥੋੜ੍ਹੇ ਸਮੇਂ ਪਹਿਲਾਂ ਹੀ ਜਿਹੜਾ ਪ੍ਰਦੀਪ ਕਲੇਰ ਜਿਹੜਾ ਕਿ ਉਹਨਾਂ ਦਾ ਸਿਰਸੇ ਵਾਲਿਆਂ ਦਾ ਉਹਨਾਂ ਦਾ ਪੈਰੋਕਾਰ ਸੀਗਾ ਉਹਨਾਂ ਦਾ ਸਿਆਸੀ ਤੌਰ 'ਤੇ ਉਸ ਕਮੇਟੀ ਦਾ ਮੈਂਬਰ ਸੀਗਾ ਉਹਨੇ ਹੁਣ ਜਦੋਂ ਉਹਨਾਂ ਦੇ ਵਿਰੋਧ 'ਚ ਆ ਕੇ ਖੜਿਆ ਤਾਂ ਉਹਨੇ ਆ ਕੇ ਸਾਰੀਆਂ ਗੱਲਾਂ ਪ੍ਰੈਸ 'ਚ ਕਹੀਆਂ ਜੀ ਕਿ ਉਹ ਜਿਹੜੀ ਚਿੱਠੀ ਲਿਆਂਦੀ ਗਈ ਆ ਉਹ ਹਿੰਦੀ 'ਚ ਲਿਖੀ ਸੀ ਉਹਦੇ 'ਚ ਕੋਈ ਮਾਫ਼ੀਨਾਮਾ ਨਹੀਂ ਸੀ ਲਿਖਿਆ ਉਹਦਾ ਖੇਮਾ ਦਾ ਜੱਜ ਖੇਮਾ ਦਾ ਉਹਨੇ ਕਿਹਾ ਸੀ ਮੇਰਾ ਕੋਈ ਉਹਨੇ ਖੇਮਾ ਵੀ ਵਾਲੀ ਉਹਨੇ ਮੰਗੀ ਨਹੀਂ ਕਿਤੇ ਜੀ ਸਪਸ਼ਟੀਕਰਨ ਉਹਦਾ ਸਪਸ਼ਟੀਕਰਨ ਸੀ ਹੋਰ ਉਹਦੇ 'ਚ ਕੋਈ ਨਹੀਂ ਸੀ ਲੇਕਿਨ ਉਹ ਜਦੋਂ ਚਿੱਠੀ ਆਉਂਦੀ ਆ ਉਹ ਚਿੱਠੀ ਨੂੰ ਫਿਰ ਇਹ ਪੰਜਾਬੀ 'ਚ ਟਰਾਂਸਲੇਟ ਕਰਦੇ ਆ ਉਹਦੇ ਸਾਈਨ ਜਿਹੜੇ ਆ ਉਹ ਸਾਈਨ ਉਹਦੇ ਉੱਤੇ ਸਾਈਨ ਥਰੂ ਕੰਪਿਊਟਰ ਉੱਤੇ ਸਾਈਨ ਕਰਦੇ ਨੇ ਉਹਦੀ ਇਹਦੀ ਪਰਿਭਾਸ਼ਾ ਵੀ ਬਦਲ ਲੈਂਦੇ ਨੇ ਉਹਨੂੰ ਮਾਫ਼ੀਨਾਮੇ 'ਚ ਬਦਲਦੇ ਨੇ ਜਿਹੜੇ ਅੱਖਰ ਜਦੋਂ ਉਹਨੇ ਬਾਅਦ ਉਹ ਚਿੱਠੀ ਲਿਆ ਕੇ ਅਕਾਲ ਤਖਤ ਸਾਹਿਬ 'ਤੇ ਪੇਸ਼ ਕਰਦੇ ਆ ਉਹ ਸਮਝਦੇ ਆ ਕਿ ਗੁਰੂ ਦੇ ਨਾਲ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਨਾਲ ਧੋਖਾ ਕੀਤਾ ਬਿਲਕੁਲ ਧੋਖਾ ਬਹੁਤ ਵੱਡਾ ਕਿ ਉਹ ਜਥੇਦਾਰ ਨੂੰ ਬੁਲਾ ਕੇ ਫਰਜ਼ੀ ਚਿੱਠੀ ਦਿੱਤੀ ਉਹ 'ਤੇ ਧੱਕੇ ਨਾਲ ਹੀ ਸਿੰਘ ਸਾਹਿਬਾਂ ਕੋਲੋਂ ਫੈਸਲਾ ਕਰਵਾਇਆ ਕਿ ਤੁਸੀਂ ਇਹ ਜਿਹੜੀ ਮਾਫ਼ੀ ਦਿੱਤੀ ਜਾਵੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਿੱਧਾ ਗਮਰਾਹ ਕਰ ਗਮਰਾਹ ਕੀਤਾ ਉਸ ਤੋਂ ਬਾਅਦ ਜਦੋਂ ਉਹਦਾ ਰੋਸ ਇੰਨਾ ਵੱਡਾ ਹੋ ਗਿਆ ਇੰਨਾ ਰੋਹ ਹੋ ਗਿਆ ਬੜੇ ਪੰਜਾਬ ਦੇ ਹਾਲਾਤ ਬਹੁਤ ਸਿਆਸੀ ਤੌਰ 'ਤੇ ਡਾਵਾਂਡੋਲ ਹੋ ਗਏ ਫਿਰ ਉਹ ਸਿੰਘ ਸਭਾ ਨੂੰ ਆਪਣੀ ਉਹ ਮਾਫ਼ੀ ਜਿਹੜੀ ਸੀ ਵਾਪਸ ਲੈਣੀ ਪਈ ਉਹਨਾਂ ਨੇ ਵਾਪਸ ਲਈ ਹੁਣ ਉਸ ਬੇਸ 'ਤੇ ਹੀ ਜਿਹੜਾ 2011 ਦੇ ਵਿੱਚ ਸਾਰ ਪ੍ਰਕਾਸ਼ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੋਂ ਫਖਰੇ ਕੌਮ ਅਤੇ ਪੰਥ ਰਤਨ ਦਾ ਅਵਾਰਡ ਦਿੱਤਾ ਸੀ ਅਵਾਰਡ ਜਿਹੜੇ ਅਕਾਲ ਤਖਤ ਸਾਹਿਬ ਤੋਂ ਕੁਲਦੀਪ ਜੀ ਜਿਹੜੇ ਅਵਾਰਡ ਦਿੱਤੇ ਜਾਂਦੇ ਨੇ ਉਹ ਉਹਨਾਂ ਨੂੰ ਦਿੱਤੇ ਜਾਂਦੇ ਨੇ ਜਿਨ੍ਹਾਂ ਨੇ ਪੰਥ ਲਈ ਬਹੁਤ ਵੱਡੀਆਂ ਕੋਈ ਕੁਰਬਾਨੀਆਂ ਕੀਤੀਆਂ ਹੋਣ ਪੰਥ ਲਈ ਬਹੁਤ ਮਾਰ ਕੇ ਮਾਰੇ ਹੋਣ ਜਾਂ ਚੰਗੇ ਵਿਦਵਾਨ ਹੋਣ ਕੋਈ ਚੰਗਾ ਕਥਾਵਾਚ ਹੋਣ ਕੀਰਤਨ ਹੋਣ ਜਾਂ ਕੋਈ ਚੰਗੇ ਲਿਖਾਰੀ ਹੋਣ ਜਿੱਦਾਂ ਸਾਹਿਬ ਕਪੂਰ ਸਿੰਘ ਪਹਿਲਾਂ ਸੀ ਉਹਨਾਂ ਨੂੰ ਨੈਸ਼ਨਲ ਪ੍ਰੋਫੈਸਰ ਆਫ ਸਿੱਖ ਮਿਊਜ਼ਿਕ ਦਾ ਉਹਨਾਂ ਨੂੰ ਅਵਾਰਡ ਮਿਲਿਆ ਸੀ ਸਾਹਿਬ ਗੁਰਤੇਜ ਸਿੰਘ ਨੂੰ ਪ੍ਰੈਸ ਆਫ ਸਿੱਖ ਮਿਊਜ਼ਿਕ ਦਾ ਮਿਲਿਆ ਉਹ ਅਵਾਰਡ ਮਿਲਦੇ ਰਹੇ ਨੇ ਕਿਉਂਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਨਾਲ ਅਕਾਲ ਦੇ ਪੰਥ ਦੇ ਨਾਲ ਸਿੱਖ ਕੌਮ ਦੇ ਨਾਲ ਚੱਲ ਕੇ ਉਹਨਾਂ ਨੇ ਕੁਛ ਵੱਡੀਆਂ ਪ੍ਰਾਪਤ ਕੀਤੀਆਂ ਲੇਕਿਨ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਸੀ ਆਊਟ ਆਫ ਵੇ ਜਾ ਕੇ ਇਹ ਸੀ ਫਖਰੇ ਕੌਮ ਦਾ ਜਿਹੜਾ ਅਵਾਰਡ ਦਿੱਤਾ ਗਿਆ ਜਦੋਂ ਹੁਣ ਤੁਸੀਂ ਵੇਖੋ 2015 'ਚ ਆ ਕੇ ਜਦੋਂ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਨਾਲ ਧੋਖਾ ਕੀਤਾ ਸ਼ਰੇਆਮ ਹੀ ਕਿਉਂਕਿ ਇੱਕ ਜਿਹੜਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜਾ ਅਕਾਲ ਤਖਤ ਨਾਲ ਮੱਥਾ ਲਾ ਰਿਹਾ ਉਹਦੀ ਤੁਸੀਂ ਪੁਸ਼ਤ ਬਣਾਈ ਕਰ ਰਹੇ ਹਾਂ ਉਹਦੇ ਵੱਲੋਂ ਝੂਠੀ ਚਿੱਠੀ ਲਿਆ ਕੇ ਤੁਸੀਂ ਉਹਨੂੰ ਕਰਦੇ ਮਾਫ਼ੀ ਦਿੰਦੇ ਹਾਂ ਉਹ ਜਦ ਮੈਂ ਸਮਝਦਾ ਜਿਹੜਾ ਧੋਖਾ ਕੀਤਾ ਇਸ ਵਕਤ ਬਹੁਤ ਸੰਪਰਦਾਵਾਂ ਬਹੁਤ ਸਿੱਖ ਸੁਸਾਇਟੀਆਂ ਲੋਕਾਂ ਨੇ ਆ ਕੇ ਅਕਾਲ ਤਖਤ ਸਾਹਿਬ ਅਤੇ ਜਥੇਦਾਰ ਸਾਹਿਬ ਨੂੰ ਇਹ ਆਪਣੇ ਆਪਣੇ ਨੂੰ ਲਿਖ ਕੇ ਵੀ ਦਿੱਤਾ ਜਥੇਬੰਦੀਆਂ ਨੇ ਵੀ ਹੋਰ ਬਹੁਤ ਸਾਰੀਆਂ ਫੈਡਰੇਸ਼ਨ ਦੇ ਪੁਰਾਣੇ ਨੌਜਵਾਨ ਪੁਰਾਣੇ ਸਾਥੀ ਜਿਹੜੇ ਸੀ ਉਹਨਾਂ ਨੇ ਵੀ ਜਿਹੜੇ ਸੰਤਾਂ ਦੇ ਨਾਲ ਰਹੇ ਨੇ ਵੀ ਇਹ ਫਖਰੇ ਕੌਮ ਵਾਰਡ ਵਾਪਸ ਲਿਆ ਜਾਵੇ ਤੁਸੀਂ ਵੀ ਜਥੇਦਾਰ ਨਾਲ ਮੁਲਾਕਾਤ ਮੇਰੀ ਵੀ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਣਾ ਦੇ ਨਾਲ ਮੇਰੀ ਬਹੁਤ ਬਹੁਤ ਚੰਗੀ ਮੇਰੀ ਉਹਨਾਂ ਨਾਲ ਸੰਬੰਧ ਨੇ ਕਿਉਂਕਿ ਉਹ ਬਹੁਤ ਗੁਰਮਤ ਦੇ ਧਾਰਨੀ ਨੇ ਬਹੁਤ ਚੰਗੇ ਸੁਚੱਜੇ ਨੇ ਬਹੁਤ ਸਿਆਣੇ ਨੇ ਇਸ ਕਰਕੇ ਅਸੀਂ ਉਹਨਾਂ ਨਾਲ ਬੜੀ ਸਾਂਝ ਰੱਖਦੇ ਹਾਂ ਮੇਰੀ ਉਹਨਾਂ ਨਾਲ ਬਹੁਤ ਵੱਡੀ ਸਾਂਝ ਹੈ ਜਦੋਂ ਸਮੇਂ ਸਮੇਂ 'ਤੇ ਹੋਵੇ ਉਹ ਸਾਨੂੰ ਬੁਲਾਉਂਦੇ ਵੀ ਆ ਜਾਂ ਸਮਾਂ ਵੀ ਅਸੀਂ ਉਹਨਾਂ ਕੋਲ ਵੀ ਜਾਂਦੇ ਹਾਂ ਕਿ ਤਾਂ ਕਿ ਸਮੇਂ ਸਮੇਂ ਜਿਹੜੀਆਂ ਕੋਈ ਗੱਲਾਂ ਵਾਪਰਦੀਆਂ ਨੇ ਉਹ ਆਪਾਂ ਸਲਾਹ ਮਸ਼ਵਰਾ ਹੀ ਕਰਦੇ ਹਾਂ ਅਤੇ ਇਸ ਸਮੇਂ 'ਚ ਵੀ ਮੈਂ ਸੀ ਮੈਂ ਉਹਨਾਂ ਕੋਲ ਨਾਲ ਬਹੁਤ ਵਾਰੀ ਉਹਨਾਂ ਨੇ ਜਾ ਕੇ ਸਲਾਹ ਮਸ਼ਵਰੇ ਕੀਤੇ ਨੇ ਕਿ ਜਿਹੜੇ ਵੀ ਕਿ ਪਰ ਉਹ ਉੱਥੇ ਅਸੀਂ ਇਸ ਗੱਲ ਦੀਆਂ ਚਿੰਤਾ ਵੀ ਪ੍ਰਗਟ ਕਰਦੇ ਹਾਂ ਕਿ ਜਿਹੜੀ ਇਹ ਅਕਾਲੀ ਦਲ ਦੀ ਹੋਂਦ ਜਿਹੜੀ ਘਟਦੀ ਜਾ ਰਹੀ ਆ ਸ਼੍ਰੋਮਣੀ ਕਮੇਟੀ ਦੇ ਜਿਹੜੇ ਕੁਛ ਇਸ ਤਰ੍ਹਾਂ ਮਸਲੇ ਆ ਰਹੇ ਨੇ ਇਹ ਚਿੰਤਾ ਦਾ ਵਿਸ਼ਾ ਇੱਕ ਗੱਲ ਹੋਰ ਦੱਸੋ ਜਦੋਂ ਸੁਖਬੀਰ ਬਾਦਲ ਨੇ ਚਿੱਠੀ 'ਚ ਲੈ ਕੇ ਆਪਣੀਆਂ ਗਲਤੀਆਂ ਦਾ ਕਬੂਲਨਾਮਾ ਕਰ ਲਿਆ ਕਿਉਂਕਿ ਸੁਖਬੀਰ ਬਾਦਲ ਤਾਂ ਹੈਗਾ ਸੀ ਗ੍ਰਹਿ ਮੰਤਰੀ
ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਫਿਰ ਅਜਿਹੇ ਦੇ ਵਿੱਚ ਉਹ ਵੀ ਗੁਨਾਹਗਾਰ ਮੰਨੇ ਜਾਣਗੇ ਜਿਹੜਾ ਫਕਰੇ ਕੌਮ ਨੂੰ ਦਿੱਤਾ? ਫਿਰ ਮੈਂ ਇੱਕ ਦੋ ਆਗੂਆਂ ਦੀ ਇੰਟਰਵਿਊ ਕੀਤੀ, ਜਿਸ ਤਰ੍ਹਾਂ ਅਖੰਡ ਕੀਰਤਨੀ ਜਥੇ ਦੇ ਮੁੱਖ ਬੁਲਾਰੇ ਨੇ ਆਰਪੀ ਸਿੰਘ, ਉਹਨਾਂ ਦਾ ਸਾਫ਼ ਕਹਿ ਦਿੱਤਾ ਕਿ ਫਕਰੇ ਕੌਮ ਵਾਪਸ ਲੈਣਾ ਚਾਹੀਦਾ, ਕਿਉਂਕਿ ਗੁਨਾਹਗਾਰ ਤਾਂ ਮੁੱਖ ਮੰਤਰੀ ਵੀ ਹੋਇਆ ਨਾ, ਫਕਰੇ ਕੌਮ ਉਹਨਾਂ ਨੂੰ ਦਿੱਤਾ ਗਿਆ ਸੀ। ਬਿਲਕੁਲ, ਅਸੀਂ ਅਸੀਂ ਆਪ ਉਸ ਗੱਲ ਦੇ ਹਾਂ ਕਿ ਜਦੋਂ ਤੁਸੀਂ ਫਕਰੇ ਕੌਮ ਅਵਾਰਡ ਜਿਹੜਾ ਦਿੱਤਾ ਗਿਆ ਉਹ ਜਿਹੜਾ ਪਹਿਲਾਂ ਉਹ ਦਿੱਤਾ ਸੀ, ਮੈਂ ਤਾਂ ਕਿਹਾ ਦਿੱਤਾ ਹੀ ਗਲਤ ਆ। ਜੇ ਉਹ ਦਿੱਤਾ ਤਾਂ ਹੁਣ ਜਿਸ ਤਰ੍ਹਾਂ ਦੀਆਂ ਆਪਣੇ ਸਾਰਾ ਕੁਝ ਲਿਖਿਆ ਵੀ ਇਹਨਾਂ ਨੇ ਸਿੱਖਾਂ ਦੇ ਗੁਰੂ ਦੇ ਨਾਲ ਧੋਖਾ ਕੀਤਾ, ਗੁਰੂ ਘਰ ਦੀਆਂ ਜਿਹੜੀਆਂ ਪਰੰਪਰਾਵਾਂ ਉਹਨਾਂ ਨੂੰ ਇਹਨਾਂ ਨੇ ਖਤਮ ਕੀਤਾ, ਉਹ ਅਵਾਰਡ ਦੇਣਾ ਬਣਦਾ ਹੀ ਨਹੀਂ ਇਸ ਵਕਤ ਕੌਮ ਨੂੰ। ਉਦੋਂ ਜਿੰਨਾ ਚਿਰ ਇਹਨਾਂ ਨੇ ਅਵਾਰਡ ਵਾਪਸ ਲਿਆ, ਕੌਮ ਦੀਆਂ ਭਾਵਨਾਵਾਂ ਜਿਹੜੀਆਂ ਅਵਾਰਡ ਵਾਪਸ ਲਿਆ ਜਾ ਸਕਦਾ, ਉਹ ਲਿਆ ਜਾ ਸਕਦਾ, ਕਿਉਂ ਨਹੀਂ ਲਿਆ ਜਾ ਸਕਦਾ? ਜਦੋਂ ਅਵਾਰਡ ਦਿੱਤੇ ਵੀ ਜਾਂਦੇ ਨੇ ਅਤੇ ਜੇ ਕੋਈ ਕਾਰਨ ਬਣੇ ਜਦੋਂ ਉਹ ਬੰਦਾ ਵਿਰੋਧ 'ਚ ਖੜ ਜਾਵੇ ਤਾਂ ਉਹਦੇ ਕੋਲ ਵਾਪਸ ਵੀ ਲੈ ਜਾਂਦੇ ਨੇ। ਤੁਸੀਂ ਕਿਤੇ ਵੀ ਹੋਵੇ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਓਨਰ ਬਣਦੀ ਆ, ਜਦੋਂ ਕੋਈ ਮਿਲਦੇ ਸਰਕਾਰਾਂ ਤੋਂ ਉਹਦੇ, ਜੇ ਕੋਈ ਸਰਕਾਰਾਂ ਵਧਦੇ ਤਾਂ ਉਹਦੇ ਵਾਪਸ ਵੀ ਲੈ ਜਾਂਦੇ ਆ, ਵਾਪਸ ਲਿਆ। ਅਤੇ ਦੂਸਰਾ ਕਿ ਤੁਸੀਂ ਤਨਖਾਹ ਵਾਲਾ ਪੁੱਛ ਰਹੇ ਸੀ, ਤਨਖਾਹੀ ਇੱਕ ਗੱਲ ਉਹ ਜਦੋਂ ਕਿ ਸਵਾਲ ਇਸ ਸਮੇਂ, ਹਾਂਜੀ, ਜਿਵੇਂ ਤਨਖਾਹੀ ਆ ਕਰਾਰ ਦਿੱਤਾ ਜਾਂਦਾ ਇੱਕ ਵਿਅਕਤੀ ਨੂੰ, ਉਹ ਫਿਰ ਸਮਾਜਿਕ ਤੌਰ 'ਤੇ ਵਿਚਰ ਸਕਦਾ? ਜਿਸ ਤਰ੍ਹਾਂ ਸੁਖਬੀਰ ਬਾਦਲ ਧਰਨਿਆਂ 'ਚ ਨਜ਼ਰ ਆਏ ਨੇ ਪੰਚਾਇਤੀ ਚੋਣਾਂ ਦੌਰਾਨ, ਅਤੇ ਇਹ ਪ੍ਰੋਸੈਸ ਹੁੰਦਾ ਕੀ ਆ? ਤਨਖਾਹੀ ਆ, ਤਨਖਾਹੀ ਦੀ ਪਰਿਭਾਸ਼ਾ ਦੱਸੋ, ਕਈ ਲੋਕਾਂ ਨੂੰ ਨਹੀਂ ਸਮਝ ਲੱਗਦੀ ਹਾਲੇ, ਪਰ ਤਨਖਾਹੀ ਹੁੰਦਾ ਕੀ ਹੈ? ਇਹ ਵੇਖੋ ਜੀ, ਅਸਲ ਜਿਹੜੀਆਂ ਅਕਾਲ ਤਖਤ ਸਾਹਿਬ ਸਾਡੀ ਸਰਵਉੱਚ ਸੰਸਥਾ ਵਾ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿੱਖਾਂ ਦੀ ਧਾਰਮਿਕ ਸੰਸਥਾ ਵਾ, ਉਹਦੇ ਜੀ ਦੇ ਪ੍ਰਬੰਧ ਚੱਲਦੇ ਨੇ ਜੀ। ਸ਼੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਉਹ ਬਹੁਤ ਸੱਜੇ ਢੰਗ ਨਾਲ, ਜੀ ਉਹਦੇ ਹੈੱਡ ਗ੍ਰੰਥੀ ਹੁੰਦੇ ਨੇ, ਉਹਦੇ ਮੁਖੀ ਹੁੰਦੇ ਨੇ, ਉਹਦੇ ਨਾਲ ਇਹ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਨੇ ਜਿੱਥੇ ਸਾਡੇ ਸਿੱਖਾਂ ਦੇ ਵਰਲਡ ਓਵਰ ਜਿਹੜੇ ਸਾਡੇ ਸਿੱਖ ਮਸਲੇ ਨੇ ਉੱਥੇ ਵਿਚਾਰੇ ਜਾਂਦੇ ਨੇ। ਅਤੇ ਜਥੇਦਾਰ ਅਕਾਲ ਤਖਤ ਅਕਾਲ ਤਖਤ ਸਾਹਿਬ ਦਾ ਸਰਵਉੱਚ ਸੰਸਥਾ, ਅਤੇ ਜਿਹੜਾ ਜਥੇਦਾਰ ਅਕਾਲ ਤਖਤ ਹੈ ਉਹ ਸਾਡੇ ਸਿੱਖ ਕੌਮ ਦੀ ਇੱਕ ਉੱਚ ਪਦਵੀ ਸਭ ਤੋਂ, ਜਿਹੜੇ ਕੋਈ ਮਸਲੇ ਉੱਥੇ ਜਾਂਦੇ ਨੇ, ਜਿਸ ਤਰ੍ਹਾਂ ਇੱਕ ਸੁਧਾਰ ਲਹਿਰ ਇੱਕ ਜਿਹੜਾ ਗਰੁੱਪ ਬਣਿਆ, ਉਹਨਾਂ ਨੇ ਅਕਾਲ ਤਖਤ ਸਾਹਿਬ 'ਤੇ ਇੱਕ ਸ਼ਿਕਾਇਤ ਭੇਜੀ, ਆਪ ਸ਼ਿਕਾਇਤਾਂ ਲੈ ਕੇ ਗਏ ਜੀ, ਆਹ ਸਾਡੇ ਸਮੇਂ 'ਤੇ ਸਾਡੀਆਂ ਸਰਕਾਰਾਂ 'ਚ ਆਹ ਵਾਪਰਿਆ, ਉਹਦੇ 'ਚ ਅਸੀਂ ਦੋਸ਼ੀ ਹਾਂ, ਕਿਉਂਕਿ ਉਸ ਸਮੇਂ ਆਹ ਫੈਸਲੇ ਸਿੱਖੀ ਦੇ ਵਿਰੋਧ 'ਚ ਹੋਏ ਨੇ, ਅਸੀਂ ਉਸ ਵਕਤ ਬੋਲ ਨਹੀਂ ਸਕੇ ਅਤੇ ਅਸੀਂ ਆਹ ਬੰਦੇ ਦੋਸ਼ੀ ਨੇ, ਅਸੀਂ ਵੀ ਉਹਦੇ 'ਚ ਸਾਡਾ ਵੀ ਦੋਸ਼ ਆ। ਉਹ ਜਦੋਂ ਸ਼ਿਕਾਇਤ ਲੈ ਕੇ ਗਏ, ਜਦੋਂ ਸ਼ਿਕਾਇਤ ਕਿਤੇ ਵੀ ਜਾਂਦੀ ਹੈ ਫਿਰ ਸ਼ਿਕਾਇਤ ਐਂਟਰ ਹੁੰਦੀ ਆ, ਉਹਦੀ ਉੱਥੇ ਉਹਨਾਂ ਨੇ ਉਹਦਾ ਨੋਟਿਸ ਲਿਆ, ਜਦੋਂ ਉਹਦੇ ਵਿਚਾਰਾਂ ਕੀਤੀਆਂ, ਜਿਹੜੀਆਂ ਵਿਚਾਰਾਂ ਆਈਆਂ, ਫਿਰ ਉਹਨਾਂ ਕੋਲ ਜਿਨ੍ਹਾਂ ਦੇ ਵਿਰੋਧ ਸੀ ਉਹਨਾਂ ਨੂੰ ਬੁਲਾਇਆ, ਸੁਖਬੀਰ ਸਿੰਘ ਬਾਦਲ ਨੂੰ, ਇਹਨਾਂ ਦੇ ਅਕਾਲੀ ਦਲ ਨੂੰ ਬੁਲਾਇਆ, ਇਹ ਉੱਥੇ ਪੇਸ਼ ਹੋਏ, ਇਹਨਾਂ ਆਪਣਾ ਸਪਸ਼ਟੀਕਰਨ ਦਿੱਤਾ ਕਿ ਆਹ ਤੁਹਾਡੇ 'ਤੇ ਜਿਹੜੇ ਦੋਸ਼ ਲੱਗੇ ਨੇ ਤੁਸੀਂ ਇਹਦੇ ਬਾਰੇ ਦੱਸੋ। ਉਹਨਾਂ ਕਿਹਾ ਜੀ ਮੈਂ ਸਾਰੇ ਦੋਸ਼ਾਂ ਨੂੰ ਆਪਣੀ ਝੋਲੀ 'ਚ ਪਾਉਣਾ, ਇਹ ਦੋਸ਼ ਨੇ, ਮੈਂ ਦੋਸ਼ੀ ਹਾਂ ਇਸ ਗੱਲਾਂ ਦਾ, ਅਤੇ ਮੈਂ ਇਸ ਕਰਕੇ ਦੋਸ਼ੀ, ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਮੈਨੂੰ ਜੋ ਵੀ ਇਹਦੀ ਸਜ਼ਾ ਲਾਈ ਜਾਵੇ ਮੈਂ ਤਿਆਰ ਹਾਂ। ਉਸ ਤੋਂ ਬਾਅਦ ਜਿਹੜੀ ਸਿੰਘ ਸਾਹਿਬ ਦੀ ਫਿਰ ਦੁਬਾਰਾ ਮੀਟਿੰਗ ਹੋਣੀ ਸੀ, ਸਿੰਘ ਸਾਹਿਬ ਦੀ ਮੀਟਿੰਗ ਹੋਈ ਪੰਜ ਸਿੰਘ ਸਾਹਿਬਾਨਾਂ ਦੀ, ਉਸ ਉਹਦੇ 'ਚ ਉਹਨਾਂ ਫੈਸਲਾ ਕੀਤਾ, ਉਹਦੇ 'ਚ ਜੋ ਉਹਨਾਂ ਨੇ ਦੋਸ਼ ਪੱਤਰ ਜਿਹੜੇ ਪੜ੍ਹੇ ਨੇ, ਜਿਹੜਾ ਸਪਸ਼ਟੀਕਰਨ ਦੇਖਿਆ, ਜੋ ਕੁਛ ਉਹਨਾਂ ਨੇ ਉਹਦੇ ਤਹਿਤ ਜੋ ਉਹਨਾਂ ਨੇ ਮਹਿਸੂਸ ਕੀਤਾ ਉਹਦੇ 'ਚੋਂ ਸਾਰਾ ਵਾਚਿਆ, ਉਹਦੇ ਤਹਿਤ ਉਹਨਾਂ ਨੇ ਸੁਖਬੀਰ ਸਿੰਘ ਨੂੰ ਤਨਖਾਹੀਆ ਕਰਾਰ ਦੇ ਦਿੱਤਾ। ਉਹ ਤਨਖਾਹੀਆ ਕਰਾਰ ਦੇ ਕੇ ਨਾਲ ਬਾਕੀ ਵੀ ਜਿਹੜੀ ਉਹਨਾਂ ਦੀ ਉਸ ਵਕਤ ਦੀ ਕੈਬਨਿਟ ਮਿਨਿਸਟਰ ਜਿਹੜੇ ਸੀ ਸਪਸ਼ਟੀਕਰਨ, ਉਹਨਾਂ ਨੂੰ ਕੋਈ ਸਪਸ਼ਟੀਕਰਨ, ਤੁਸੀਂ ਆਪਣੇ ਆਪਣੇ ਤੌਰ 'ਤੇ ਜਿਹੜੇ 2007 ਤੋਂ ਲੈ ਕੇ 2017 ਤੱਕ ਦੇ ਰਹੇ ਸੀ ਉਹਨਾਂ ਨੂੰ ਹੀ। ਬਿਲਕੁਲ, ਉਹਦੇ 'ਚ ਜਦੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ, ਫਿਰ ਉਹ ਅਗਲੇ ਦਿਨ ਹੀ ਆ ਕੇ ਅਤੇ ਅਕਾਲ ਤਖਤ ਸਾਹਿਬ 'ਤੇ ਪੇਸ਼ ਵੀ ਹੋਏ, ਆਪਣੇ ਤੌਰ 'ਤੇ ਪੇਸ਼ ਨਹੀਂ, ਉਹਨਾਂ ਨੂੰ ਬੁਲਾਇਆ ਨਹੀਂ ਸੀ, ਆਪਣੇ ਤੌਰ 'ਤੇ ਆਏ, ਆ ਗਿਆ ਵੀ ਮੈਂ ਇਸ ਤਰ੍ਹਾਂ 'ਚ ਮੈਂ ਦੋਸ਼ੀ ਹਾਂ, ਮੈਂ ਜੋ ਵੀ ਸਜ਼ਾ ਲੈ ਮੈਂ ਤਿਆਰ ਹਾਂ ਭੁਗਤਾਂ ਲਈ। ਪਰ ਉਹ 'ਚ ਪ੍ਰੋਸੈਸ ਜਿਹੜਾ ਤਨਖਾਹੀਆ ਕਰਾਉਣ ਦਾ ਇਹ ਹੁੰਦਾ ਵਾ ਵੀ ਅਕਾਲ ਤਖਤ ਸਾਹਿਬ ਵੱਲੋਂ ਦੋਸ਼ੀ ਕਰਾਰ ਦਿੱਤਾ ਜਾਂਦਾ ਵੀ ਆਹ ਜਿਹੜੇ ਦੋਸ਼ ਲੱਗੇ ਨੇ, ਜਿਹੜੀਆਂ ਸ਼ਿਕਾਇਤਾਂ ਆਈਆਂ ਨੇ, ਜਿਹੜੇ ਤੁਹਾਡੇ ਸਰਕਾਰ ਦੇ ਦਰਮਿਆਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਨੇ, ਸਰਕਾਰ ਬਣੀ ਤੁਸੀਂ ਕਦੀ ਜਿਹੜੇ ਪੰਜਾਬ ਦੇ ਬਾਹਰ ਸਿੱਖ ਇਲਾਕੇ ਰਹਿ ਗਏ, ਨਾ ਉਹਦੀ ਮੰਗ ਕੀਤੀ, ਨਾ ਤੁਸੀਂ ਪਾਣੀਆਂ ਦੀ ਗੱਲ ਕੀਤੀ, ਨਾ ਤੁਸੀਂ ਪੰਜਾਬ ਯੂਨੀਵਰਸਿਟੀ ਦੀ ਗੱਲ ਕੀਤੀ, ਨਾ ਤੁਸੀਂ ਪਹਾੜਾ ਡੈਮ ਦੀ ਗੱਲ ਕੀਤੀ, ਨਾ ਸਿੱਖਾਂ ਦੇ ਬੋਲਬਾਲੇ ਦੀ ਗੱਲ ਕੀਤੀ, ਨਾ ਵੱਧ ਅਧਿਕਾਰਾਂ ਦੀ ਗੱਲ ਕੀਤੀ, ਇਹ ਤੁਸੀਂ ਮੁੱਦੇ ਹੀ ਛੱਡ ਦਿੱਤੇ ਸਾਰੇ। ਆਰਮੀ ਸਾਡੀ ਗਿਣਤੀ ਘੱਟ ਰਹੀ ਸੀਗੀ ਭਰਤੀ, ਉਹਦੀ ਗੱਲ ਛੱਡਤੀ, ਆਪਾਂ ਜਿਹੜੀਆਂ ਸਾਡੀਆਂ UPSC ਦੇ ਐਗਜ਼ਾਮ ਨੇ, IAS ਉਹਦੇ 'ਚ ਸਾਡੀ ਗਿਣਤੀ ਘਟਾਤੀ, ਉਹ 'ਤੇ ਆਪਾਂ ਕੋਈ ਗੱਲ ਨਹੀਂ ਕੀਤੀ। ਉਹ ਜਿਹੜਾ ਸਾਰੇ ਦੋਸ਼ ਇਹਨਾਂ ਦੇ ਜਿਹੜੇ ਸਿੱਧ ਹੋਏ, ਉਹਦੇ ਤਹਿਤ ਹੀ ਜਦੋਂ ਦੋਸ਼ਾਂ ਤਹਿਤ ਉਹਨਾਂ ਨੂੰ ਤਨਖਾਹੀ ਆਉਂਦਾ ਵੀ ਆਹ ਤੁਹਾਡੇ ਦੇ ਦੋਸ਼ ਨੇ, ਆਹ ਦੋਸ਼ ਬਣਦੇ ਨੇ, ਤਨਖਾਹੀਆਂ ਮੀਨਸ ਤੁਹਾਨੂੰ ਦੋਸ਼ੀ ਕਰਾਰ ਦੇ ਦਿੱਤਾ। ਬਿਲਕੁਲ, ਹਾਂ, ਜਿਵੇਂ ਅਦਾਲਤ ਇੱਕ ਗੁਨਾਹਗਾਰ ਨੂੰ ਸਜ਼ਾ, ਜਦੋਂ ਜਿੱਦਾਂ ਆਪਾਂ ਜਿੰਨੀਆਂ ਦੂਸਰੀਆਂ ਕੋਰਟਾਂ 'ਚ ਆਪਾਂ ਦੇਖਦੇ ਹਾਂ ਨਾ, ਜਦੋਂ ਦੋਸ਼ ਆਏ ਹੁੰਦੇ ਅਤੇ ਸਾਰੇ ਦੋਸ਼ ਸਾਬਤ ਹੋ ਜਾਂਦੇ ਨੇ, ਜਦੋਂ ਉਹਨਾਂ ਨੂੰ ਦੋਸ਼ੀ ਕਹਿੰਦੇ, ਦੋਸ਼ੀ ਇਹਨਾਂ 'ਚ ਹੁਣ ਦੋਸ਼ੀ ਆ, ਇਹਦੀ ਸਜ਼ਾ ਕਿੰਨੀ ਬਣਦੀ, ਇਹ ਤੁਹਾਨੂੰ 2 ਦਿਨ ਬਾਅਦ ਸਜ਼ਾ, ਤੁਹਾਨੂੰ ਉਹਨਾਂ ਨੂੰ ਉਦਣ ਹੀ ਅਰੈਸਟ ਕਰ ਲਿਆ ਜਾਂਦਾ।
ਉਹਨੂੰ ਜਿਹੜੇ ਨੂੰ ਦੋਸ਼ੀ ਬਣਾ ਦਿੱਤਾ ਜਾਂਦਾ ਨਾ ਦੂਸਰੀਆਂ ਕੋਰਟਾਂ 'ਚ ਦੁਨਿਆਵੀ 'ਚ, ਉਹਨਾਂ ਨੂੰ ਉਦੋਂ ਅਰੈਸਟ ਕਰ ਲਿਆ ਜਾਂਦਾ। ਇਹ 'ਚ ਦੋਸ਼ੀ ਦਾ ਮਤਲਬ ਤਨਖਾਹੀ ਇਕਰਾਰ ਹੁੰਦਾ ਵੀ ਤੁਹਾਨੂੰ ਦੋਸ਼ੀ ਕਰਤਾ, ਹੁਣ ਤੁਸੀਂ ਤੁਹਾਡੀਆਂ ਜਿਹੜੀਆਂ ਸੇਵਾਵਾਂ ਨੇ ਉਹ ਬਹੁਤ ਸੀਮਿਤ ਨੇ, ਤੁਸੀਂ ਬਾਹਰ ਜਨਤਕ ਤੌਰ 'ਤੇ ਨਹੀਂ ਜਾ ਸਕਦੇ, ਤੁਸੀਂ ਕੋਈ ਮੀਟਿੰਗਾਂ ਨਹੀਂ ਕਰ ਸਕਦੇ, ਤੁਸੀਂ ਬਾਹਰ ਜਾ ਕੇ ਲੋਕਾਂ ਦੇ 'ਚ ਵਿਚਰਨਾ ਨਹੀਂ, ਤੁਸੀਂ ਇਹ ਤੁਹਾਡੇ ਪਾਬੰਦੀਆਂ ਨੇ ਸਿਆਸੀ ਬੰਦੇ 'ਤੇ। ਬਿਲਕੁਲ, ਜੇ ਆਮ ਬੰਦਾ ਵੀ ਹੋਵੇ ਉਹ ਵੀ ਜਨਤਕ ਤੌਰ 'ਤੇ ਨਹੀਂ ਜਾ ਸਕਦਾ, ਉਹ ਇੱਕ ਦੋ ਦੀ ਗੁਰੂ ਘਰ ਦੇ ਵਿੱਚ ਦੇਗ ਨਹੀਂ ਹੋ ਸਕਦੀ, ਗੁਰੂ ਘਰ 'ਚ ਉਹਦੀ ਅਰਦਾਸ ਨਹੀਂ ਹੋ ਸਕਦੀ ਉਹਦੇ ਨਾਂ ਦੀ। ਅਤੇ ਅਕਾਲ ਤਖਤ ਸਾਹਿਬ 'ਤੇ ਉਹ ਗੋਲਕ 'ਚ ਵੀ ਮਾਇਆ ਨਹੀਂ ਪਾ ਸਕਦਾ। ਅੱਛਾ, ਇਹ ਪਾਬੰਦੀ ਹੁੰਦੀ, ਗੋਲਕ 'ਤੇ ਨਾ ਅਕਾਲ ਤਖਤ ਸਾਹਿਬ 'ਤੇ ਮੱਥਾ ਟੇਕਣ ਜਾ ਸਕਦਾ, ਨਾ ਗੋਲਕ 'ਚ ਮਾਇਆ ਪਾ ਸਕਦਾ, ਇਹ ਵੀ ਪਾਬੰਦੀ ਆ। ਇਹ ਪਾਬੰਦੀ ਪਰੰਪਰਾਵਾਂ ਨੇ, ਪੁਰਾਣੇ ਸਮੇਂ ਤੋਂ ਚੱਲਦੀ ਆ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਿਹੜੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਆ, ਉਹਦੀਆਂ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਨੇ, ਇਹ ਮਰਿਆਦਾ ਉਹਦੇ 'ਚ, ਇਹ ਮਰਿਆਦਾ ਦੇ ਤਹਿਤ ਹੁਣ ਜਦੋਂ ਇਹਨਾਂ ਨੂੰ ਕਰ ਦਿੱਤਾ ਤਨਖਾਹੀ ਆ, ਹੁਣ ਉਸ ਤੋਂ ਮਗਰੋਂ ਇਹਨਾਂ ਨੇ ਦੁਬਾਰਾ ਜਦੋਂ ਸਿੰਘ ਸਾਹਿਬ ਦੀ ਮੀਟਿੰਗਾਂ ਹੋਣਗੀਆਂ ਉਹਦੇ 'ਚ ਜਿਹੜੀਆਂ ਵੇਖੋ, ਇਹ ਐਸੇ ਮਸਲੇ ਨੇ, ਇਹ ਮਸਲੇ ਕੌਮ ਦੇ ਸਾਂਝੇ ਨੇ। ਬਿਲਕੁਲ, ਇਹ ਇਕੱਲੇ ਸਿੰਘ ਸਾਹਿਬ ਬੈਠ ਕੇ ਫੈਸਲਾ ਨਹੀਂ ਕਰ ਸਕਦੇ। ਪਰ ਸੁਖਬੀਰ ਬਾਦਲ ਤਨਖਾਹੀਆ ਕਰਾਰ ਉਹਦਾ ਧਰਨੇ 'ਚ ਵਿਚਰਦੇ ਰਹੇ ਨੇ ਪੰਚਾਇਤ, ਫਿਰ ਉਹ ਤੁਸੀਂ ਕਰ ਸਕਦੇ। ਪਰ ਦੇਖੋ ਇਮੀਜੀਏਟਲੀ ਜਦੋਂ ਕੁਛ ਦਿਨ ਜਾ ਕੇ ਤੇ ਘਰ 'ਚ ਬੰਦ ਹੋ ਗਏ, ਵਿਰਸਾ ਸਿੰਘ ਵਲਟੋਵਾਲ ਦੀ ਇੱਕ ਬਿਆਨ ਆਇਆ ਸੀ, ਉਹਨਾਂ ਨੇ ਕਿਹਾ ਜੀ ਸੁਖਬੀਰ ਸਿੰਘ ਨੂੰ ਤਨਖਾਹੀਆ ਕਰਾਰ ਦੇ ਦਿੱਤਾ, ਜਿੰਨਾ ਚਿਰ ਇਹ ਤਨਖਾਹ ਨਹੀਂ ਲਵਾਉਂਦੇ ਮੈਂ ਇਹਨਾਂ ਨਾਲ ਫੋਨ 'ਤੇ ਗੱਲ ਕਰੂੰਗਾ ਅਤੇ ਨਾ ਇਹਨਾਂ ਨਾਲ ਮੁਲਾਕਾਤ ਕਰੂੰਗਾ। ਉਦੋਂ ਬੜੀ ਵੱਡੀ ਗੱਲ ਕਹਿਤੀ, ਕਿਉਂਕਿ ਉਹ ਸੰਤਾਂ ਦਾ ਰਹੇ, ਚਲੋ ਉਹਨਾਂ ਮਰਿਆਦਾ ਦਾ ਪਤਾ ਸੀ। ਲੇਕਿਨ ਜਦੋਂ ਸੁਖਬੀਰ ਸਿੰਘ ਆ ਕੇ ਨਿਕਲੇ ਨੇ ਉੱਥੇ ਗਿੱਦੜਵਾ ਅਤੇ ਮੁਕਤਸਰ ਆ ਕੇ ਧਰਨਿਆਂ 'ਚ ਆਏ, ਫਿਰ ਇਹਨਾਂ ਨੂੰ ਹੋ ਗਿਆ ਵੀ ਉਹ ਕਿਤੇ ਮੈਂ ਮਗਰੀ ਨਾ ਰਹਿ ਜਾਵਾਂ, ਮੇਰੇ ਨੰਬਰ ਨਾ ਘੱਟ ਜਾਣ। ਫਿਰ ਆਪਣੇ ਤੌਰ 'ਤੇ ਜਦੋਂ ਉਹਦੇ ਉਹ ਨਿਕਲ ਕੇ ਧਰਨਿਆਂ 'ਚ ਆਏ, ਮੀਡੀਆ 'ਚ ਵੀ ਗੱਲ ਆਈ, ਸਿੱਖ ਕੌਮ ਨੇ ਵੀ ਉਹਦਾ ਬੁਰਾ ਮਨਾਇਆ, ਉਹ ਦੁਬਾਰਾ ਆਪਣੇ ਘਰ 'ਚ ਬੰਦ ਹੋ ਗਿਆ। ਉਸ ਤੋਂ ਬਾਅਦ ਉਹਨੇ ਵਿਚਰਨਾ ਬੰਦ ਕਰਤਾ। ਉਹ ਚੀਜ਼ ਵੀ ਆ ਸਕਦੀ ਸਾਹਮਣੇ ਦੁਬਾਰੇ, ਬਿਲਕੁਲ ਬਿਲਕੁਲ ਅਕਾਲ ਤਖਤ ਸਾਹਿਬ ਦੀ ਉਹ ਪਰੰਪਰਾਵਾਂ ਨੇ ਵੀ, ਹੁਣ ਜਦੋਂ ਅਕਾਲ ਤਖਤ ਸਾਹਿਬ 'ਤੇ ਮੀਟਿੰਗ ਹੋਏਗੀ ਸਿੰਘ ਸਾਹਿਬ ਜੀ ਦੀ, ਉਹ ਫਿਰ ਉਹਨਾਂ ਨੂੰ ਬੁਲਾਉਣਗੇ, ਬੁਲਾ ਕੇ ਉਦਣ ਜਿਹੜਾ ਉਹਨਾਂ ਨੇ ਫੈਸਲਾ ਕਰਨਾ। ਉਹ ਫੈਸਲਾ ਵੇਖੋ ਸਿੰਘ ਸਾਹਿਬ ਨੇ ਆਇਆ, ਇਹ ਸਾਰੀਆਂ ਸਿੱਖ ਸੰਪਰਦਾਵਾਂ ਦਾ ਬਹੁਤ ਵੱਡਾ ਮਸਲੇ ਨੇ, ਕੌਮ ਦੀਆਂ ਭਾਵਨਾਵਾਂ ਦੀ ਗੱਲ ਆ, ਕੌਮ ਦੇ ਜਜ਼ਬੇ ਦੀ ਗੱਲ ਆ, ਇਹ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਦੀ ਮਰਿਆਦਾ ਦੀ ਗੱਲ ਹੈ, ਗੁਰੂ ਦੇ ਸਿਧਾਂਤ ਦੀ ਗੱਲ ਹੈ। ਬਿਲਕੁਲ, ਇਹ ਸਾਰਾ ਕੁਛ ਉਹਦੇ ਰਾਹੀਂ ਫੈਸਲੇ ਹੋਣੇ ਆ। ਜਦੋਂ ਸਿੰਘ ਸਾਹਿਬ ਨੇ ਵੀ ਸੰਪਰਦਾਵਾਂ ਦੇ ਜਿਹੜੇ ਮੁਖੀ ਅਸੀਂ ਉਹਨਾਂ ਨੂੰ ਵੀ ਬੁਲਾਵਾਂਗੇ, ਉਹਨਾਂ ਦੀ ਅਸੀਂ ਰਾਏ ਵੀ ਲਾਵਾਂਗੇ ਵੀ ਆਹ ਮੌਜੂਦਾ ਹਾਲਾਤ ਬਣ ਗਏ ਨੇ, ਆਹ ਕੁਛ ਬਣਿਆ, ਹੁਣ ਇਹਦੇ 'ਤੇ ਆਪਾਂ ਕੀ ਫੈਸਲਾ ਕਰ ਸਕਦੇ ਹਾਂ। ਉਹਦੇ ਜਿਹੜੇ ਸਿੱਖ ਵਿਦਵਾਨ ਨੇ ਉਹਨਾਂ ਦੇ ਵਿਚਾਰ ਵੀ ਲਏ ਜਾਣਗੇ, ਜਿਹੜੀਆਂ ਸਾਂਝੀ ਰਾਏਵਾਂ ਬਣੀਆਂ ਗੀਆਂ ਕੌਮ ਦੀਆਂ ਭਾਵਨਾਵਾਂ ਦੀ, ਉਹਦੀ ਤਰਜਮਾਨੀ ਸਿੰਘ ਸਾਹਿਬ ਜੀ ਨੇ ਕਰਨੀ ਆ। ਇੱਕ ਚੀਜ਼ ਹੋਰ ਦੱਸੋ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਥੇਦਾਰ ਸਾਹਿਬਾਨਾਂ 'ਤੇ ਵੀ ਕਿੰਤੂ ਪਰੰਤੂ ਹੁੰਦਾ ਰਿਹਾ, ਕੀ ਹੁਣ ਜਥੇਦਾਰ ਸਾਹਿਬਾਨਾਂ ਦੇ ਲਈ ਵੀ ਇਹ ਪਰਖ ਦੀ ਘੜੀ ਆ, ਇਮਤਿਹਾਨ ਦੀ ਘੜੀ ਆ, ਉਹ ਰੁਤਬੇ ਨੂੰ ਉਸੇ ਤਰ੍ਹਾਂ ਬਹਾਲ ਕਰਨਾ? ਵੀ ਪਹਿਲਾਂ ਤਾਂ ਪੂਰਾ ਐਨ ਮੰਨਿਆ ਜਾਂਦਾ ਸੀ, ਕੁਝ ਲੋਕ ਵਿੱਚ ਦੀ ਕਿੰਤੂ ਪਰੰਤੂ ਕਰਨ ਲੱਗ ਗਏ ਸੀ, ਉਹਨਾਂ ਦੇ ਲਈ ਵੀ ਇਹ ਪਰਖ ਦੀ ਘੜੀ ਆ, ਵੀ ਫੈਸਲੇ ਬੜੇ ਸੋਚ ਸਮਝ ਕੇ ਠੋਸ ਫੈਸਲੇ ਲੈਣੇ ਪੈਣਗੇ, ਫਿਰ ਉਸ ਮਹਾਂਮਰਿਆਦਾ ਤਹਿਤ ਜਿਹੜੇ ਲੋਕਾਂ ਦੇ ਵਿੱਚ ਭਰੋਸਾ ਫਿਰ ਜਿੱਤਣਾ ਪਏਗਾ, ਇਹ ਵੀ ਹੈ ਇਸ ਫਿਰ? ਬਿਲਕੁਲ ਜੀ, ਉਹਦੇ 'ਚ ਇਸ ਤਰ੍ਹਾਂ ਵਾ, ਇਹ ਸਾਰਾ ਕੁਛ ਆਪਾਂ ਜਿੱਦਾਂ ਸਿੰਘ ਸਾਹਿਬ ਦੀ ਆਪਾਂ ਕਹਿੰਦੇ ਹਾਂ, ਵੇਖੋ ਦੋਸ਼ੀ ਤਾਂ ਆਹ ਨੇ ਜਿਹੜੇ ਜਿਨ੍ਹਾਂ ਨੇ ਇੱਕ ਐਪਲੀਕੇਸ਼ਨ ਦਿੱਤੀ, ਉਹ ਵੀ ਉਹਨਾਂ ਕਿਹਾ ਦੋਸ਼ੀ, ਜਿਨ੍ਹਾਂ ਦੇ ਵਿਰੁੱਧ ਉਹ ਵੀ ਦੋਸ਼ੀ ਨੇ। ਲੇਕਿਨ ਇਸ ਵਕਤ ਬਣ ਗਏ ਦੋਸ਼ੀ ਲੱਗ ਰਿਹਾ ਵੀ ਜਿੱਦਾਂ ਸਿੰਘ ਸਾਹਿਬ ਦੋਸ਼ੀ ਨੇ, ਵੀ ਆਪਾਂ ਸਾਰੀ ਕੌਮ ਦਾ ਪਤਾ ਵੀ ਸਿੰਘ ਸਾਹਿਬ ਨਹੀਂ ਫੈਸਲਾ ਕਰ ਰਹੇ, ਸਿੰਘ ਸਾਹਿਬ ਜੋ ਫੈਸਲਾ ਕਰਨਗੇ, ਜੇ ਇਦੋਂ ਘੱਟ ਕਰਤਾ ਜੀ ਆਹ ਨਹੀਂ ਹੋਣਾ, ਜੇ ਭਾਵਨਾ ਲੋਕਾਂ ਦੀਆਂ ਕੰਮ ਕਰ ਰਹੀਆਂ ਨੇ ਵੀ ਆ ਰਹੀਆਂ ਬਾਹਰ, ਵੀ ਜੇ ਇਦੋਂ ਘੱਟ ਫੈਸਲਾ ਦੀ ਮਨਜ਼ੂਰ ਨਹੀਂ ਹੋਣਾ। ਸਿੰਘ ਸਾਹਿਬ ਵੀ ਇਸ ਵਕਤ ਰੁਤਬਾ ਬੜਾ ਵੱਡਾ, ਲੇਕਿਨ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਬਹੁਤ ਹੀ ਸਿਆਣੇ ਸੂਝਵਾਨ ਨੇ, ਗੁਰਮਤ ਦੇ ਧਾਰਨੀ ਨੇ, ਬਹੁਤ ਲੰਬੀਆਂ ਸੇਵਾਵਾਂ ਉਹਨਾਂ ਨੇ ਕੀਤੀਆਂ ਨੇ, ਪੰਜਾਂ ਪਿਆਰਿਆਂ ਸੇਵਾ ਉਹਨਾਂ ਨੇ ਅਕਾਲ ਤਖਤ ਸਾਹਿਬ 'ਤੇ ਕੀਤੀ ਆ। ਫਿਰ ਉਹ ਗ੍ਰੰਥੀ ਹਰਿਮੰਦਰ ਸਾਹਿਬ ਜਦੋਂ ਬਣੇ, ਬੜੀ ਉੱਥੇ ਬੜਾ ਟੈਸਟ ਹੁੰਦਾ ਵਾ, ਉਸ ਤੋਂ ਬਾਅਦ ਜਥੇਦਾਰ ਉਹ ਕੇਸਗੜ ਸਾਹਿਬ ਦੇ ਸਿੰਘ ਸਾਹਿਬ ਉੱਥੇ ਜਥੇਦਾਰ ਰਹੇ ਨੇ, ਫਿਰ ਉਹ ਅੱਗੇ ਹੁਣ ਇੱਥੇ ਹੁਣ ਮੁੱਖ ਹੱਡ ਗ੍ਰੰਥੀ ਵੀ ਨੇ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ, ਪਰ ਜਥੇਦਾਰ ਨਾਲ ਜਥੇਦਾਰ ਵੀ ਨੇ। ਜਥੇਦਾਰ ਸਾਹਿਬਾਨ ਨੇ ਤਾਂ ਇਹ ਵੀ ਗੱਲ ਕਹੀ ਸੀ, ਕਰੇ ਆ ਕੇ ਧਮਕੀ ਦਿੱਤੀ ਸੀ ਵੀ ਸਾਨੂੰ ਕਿਹਾ ਕਿ ਤੁਹਾਡੇ ਆਰਐਸਐਸ ਤੇ ਬੀਜੇਪੀ ਦੇ ਨਾਲ ਸਾਂਝ ਆ। ਪਰ ਉਹ ਬਹੁਤ ਸੂਝਵਾਨ ਸਿਆਣੇ ਨੇ, ਉਹਨਾਂ 'ਤੇ ਕੋਈ ਦੋਸ਼ ਨਹੀਂ ਲੱਗ ਸਕਦਾ, ਉਹਨਾਂ ਦੇ ਦੋਸ਼ ਇਸ ਤਰ੍ਹਾਂ ਲਾਉਣਾ ਲੱਗਦਾ ਵੀ ਜਿੱਦਾਂ ਆਪਾਂ ਸੂਰਜ ਵੱਲ ਨੂੰ ਥੁਕੀਏ ਕਿਤੇ, ਜੇ ਸੂਰਜ 'ਤੇ ਦੌੜਨਾ ਤਾਂ ਉਹ ਆਪਣੇ ਵੱਲ ਨੂੰ ਆਉਂਦਾ। ਗਿਆਨੀ ਹਰਪ੍ਰੀਤ ਸਿੰਘ ਵੇਖੋ, ਉਹ ਵੀ ਪਹਿਲਾਂ ਜਥੇਦਾਰ, ਉਹ ਵੀ ਜੇ ਆਪਾਂ ਅੱਜ ਦੋਸ਼ ਉਹਨਾਂ ਦੇ ਲੱਗ ਰਹੇ ਨੇ, ਉਹਨਾਂ ਦੀ ਜਿਹੜੀ ਵਿਉਂਤਬੰਦੀ ਆ, ਜਿਹੜੀ ਉਹਨਾਂ ਦੀ ਹੈਗੀ ਆ ਸਿੰਘ ਸਾਹਿਬ ਦੀ ਸਮਾਧਨ, ਉਹ ਤਾਂ ਹੁੰਦੀ ਹੈ ਸ਼੍ਰੋਮਣੀ ਕਮੇਟੀ ਦੇ ਰਾਹੀਂ।
ਜਿਹੜੀ ਜਿਹੜੀ ਜੋ ਵੀ ਹੈਗਾ ਵਾ ਚੋਣ ਦੀ ਜਿਹੜੀ ਪ੍ਰਕਿਰਿਆ ਹੈਗੀ ਉਹ ਸ਼੍ਰੋਮਣੀ ਕਮੇਟੀ ਆ। ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਹੈੱਡ ਗ੍ਰੰਥੀ ਲਾਇਆ ਪਹਿਲਾਂ ਮੁਕਤਸਰ ਸਾਹਿਬ, ਫਿਰ ਉਹਨਾਂ ਨੂੰ ਜਥੇਦਾਰ ਦਮਦਮਾ ਸਾਹਿਬ ਲਾਇਆ, ਫਿਰ ਹੁਣ ਐਕਟਿੰਗ ਜਥੇਦਾਰ ਉਹਨਾਂ ਕਲਤ ਹੈ। ਇਹਦਾ ਵੀ ਦੋਸ਼ੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਕੌਣ ਆ? ਜਿਹੜੀ ਬਣਾਉਣ ਵਾਲੇ ਉਹੋ ਹੀ ਕਹੇ ਵੀ ਇਹਨਾਂ 'ਤੇ ਆਹ ਦੋਸ਼ ਲੱਗਦੇ ਨੇ, ਅਤੇ ਫਿਰ ਆਪਾਂ ਇਹਦਾ ਮਤਲਬ ਵੀ ਤੁਸੀਂ ਕਿਹਦੇ ਦੋਸ਼ ਕਿਹਨੂੰ ਦੇਣਾ? ਇਹ ਤਾਂ ਆਪਾਂ ਲੋਕਾਂ 'ਚ ਗਲਤ ਭਰਮ ਪਾ ਰਹੇ ਹਾਂ। ਪਰ ਹੁਣ ਜਿਸ ਤਰ੍ਹਾਂ ਜ਼ਿਮਨੀ ਚੋਣ ਆ, ਅਕਾਲੀ ਦਲ ਦੇ ਲੀਡਰ ਜਥੇਦਾਰ ਸਾਹਿਬਾਨ ਨੂੰ ਮਿਲ ਕੇ ਆਏ ਨੇ ਵੀ ਛੋੜ ਦਿੱਤੀ ਜਾਵੇ ਚੋਣ ਲੜ, ਵੀ ਸਾਡਾ ਜਰਨੈਲ ਹੀ ਨਹੀਂ ਜੇ ਚੋਣ ਮੈਦਾਨ 'ਚ, ਅਸੀਂ ਚੋਣ ਕਿਵੇਂ ਲੜਾਂਗੇ, ਕਿਵੇਂ ਫੌਜਾਂ ਜੰਗ ਲੜ ਸਕਦੀਆਂ ਨੇ? ਪਰ ਜਥੇਦਾਰ ਸਾਹਿਬਾਨ ਨੇ ਕੋਰੀ ਨਾ ਕਰਤੀ, ਕਹਿੰਦੇ ਦਿਵਾਲੀ ਤੋਂ ਬਾਅਦ ਫੈਸਲਾ ਕਰਾਂਗੇ। ਫਿਰ ਉਸ ਤੋਂ ਬਾਅਦ ਬਲਟੋਹੇ ਦਾ ਬਿਆਨ ਆ ਜਾਂਦਾ ਫੇਸਬੁੱਕ 'ਤੇ, ਤੁਸੀਂ ਦੇਖਿਆ ਹੋਣਾ, ਕਹਿੰਦਾ ਵੀ ਕੋਈ ਕਸਰ ਨਾ, ਕਹਿੰਦੇ ਕੋਈ ਛੱਡਿਓ, ਹੁਣ ਖਤਮ ਹੀ ਕਰ ਦਿਓ। ਇੱਕ ਉਹ ਬਿਆਨ ਨੂੰ ਕਿਸ ਤਰ੍ਹਾਂ ਦੇ? ਇੱਕ ਵਿਰਸੇ ਵੱਲੋਂ ਜਦੋਂ ਸਿੰਘ ਸਾਹਿਬ ਜੀ ਨੂੰ ਘਰ ਮਿਲਣ ਗਿਆ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ, ਬੜੇ ਚਲੋ ਉਹਨਾਂ ਨੇ ਥੋੜ੍ਹੇ ਦਿਨ ਉਹ ਬਿਮਾਰ ਰਹੇ ਅਤੇ ਹੋਸਪਿਟਲ ਚਲੋ, ਇਹ ਆਪਣੇ ਸਮਾਜਿਕ ਤੌਰ 'ਤੇ ਹੁੰਦਾ ਕੋਈ ਬਿਮਾਰ ਹੁੰਦੇ ਆਪਾਂ ਕਿਸੇ ਦਿਨ ਮਿਲਣ ਚਲੇ ਜਾਂਦੇ, ਮਿਲਣ ਗਏ ਉਹਨਾਂ ਨੇ ਐਂਟਰਟੇਨ ਕੀਤਾ ਵੀ ਤੁਸੀਂ ਆਓ ਆ ਜੀ। ਅਤੇ ਉੱਥੇ ਜੇ ਦਰਮਿਆਨੀ ਗੱਲਾਂ ਬਾਤਾਂ ਉਹਨਾਂ ਨੇ ਜਿਹੜੀਆਂ ਕਰਦੀਆਂ, ਉਹ ਇੱਕ ਤਾਂ ਇਹਨਾਂ ਨੇ ਬੜੀ ਵੱਡੀ ਗਲਤੀ ਕੀਤੀ ਹੈ ਜਿਹੜੀ ਇਹਨੇ, ਜਿਹੜੀ ਕਿ ਇਹਨਾਂ ਨੇ ਉਹਨਾਂ ਦੀਆਂ ਗੱਲਾਂ ਰਿਕਾਰਡ ਕੀਤੀਆਂ। ਜਦੋਂ ਕਿ ਆਪਾਂ ਪਰਿਵਾਰ 'ਚ ਬੈਠ ਕੇ ਆਪਾਂ ਕਈ ਗੱਲਾਂ ਕਰਦੇ ਹਾਂ, ਖੁੱਲ੍ਹੇ ਤੌਰ 'ਤੇ ਕਰਦੇ ਹਾਂ, ਉਹ ਗੱਲਾਂ ਸਾਡੀਆਂ ਇਸ ਇਹਦਾ ਵਿਸ਼ਾ ਨਹੀਂ ਹੁੰਦਾ ਵੀ ਉਹਨਾਂ ਦੀ ਰਿਲੀਜ਼ ਕਰੀਏ। ਬਿਲਕੁਲ, ਉਹ ਪਰਿਵਾਰਕ ਸਾਡੀਆਂ ਸਹਿਜ ਹੁੰਦਾ, ਉਹਦੀਆਂ ਜਿਹੜੀਆਂ ਉਹਨਾਂ ਨੇ ਭਰੋਸੇ ਦੀ ਗੱਲ ਹੁੰਦੀ ਹੈ ਸਰ। ਫਿਰ ਉਦੋਂ ਲਾਸਟ 'ਚ ਉਹਨਾਂ ਨੂੰ ਧਮਕੀ ਦੇਣੀ ਕਿ ਜੇ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਵਿਰੋਧ 'ਚ ਕੋਈ ਫੈਸਲਾ ਤਾਂ ਮੈਂ ਕੰਡਾ ਖੜਕਾਊਂ। ਪਰ ਉਹਨੂੰ ਸਿੰਘ ਸਾਹਿਬ ਹੁਣਾਂ ਨੇ ਬੜੀ ਸੀਰੀਅਸਲੀ ਲਿਆ, ਉਹਨਾਂ ਨੇ ਬਹੁਤ ਹੀ ਸੂਝਵਾਨ, ਜਦੋਂ ਉਹਨਾਂ ਦੀ ਮੀਟਿੰਗ 15 ਤਰੀਕ ਨੂੰ ਹੁੰਦੀ ਆ, ਉਹਨਾਂ ਨੇ ਵੇਖੋ ਅਜੇ ਕਿਉਂਕਿ ਉਹਨਾਂ ਦਾ ਰੁਤਬਾ ਬਹੁਤ ਵੱਡਾ, ਉਹ ਵਿਰਸਾ ਤੇ ਇੱਕ ਆਮ ਮਨੁੱਖ ਆ, ਬਿਲਕੁਲ ਉਹਦੇ ਨਾਲ ਉਹ ਉਹਨਾਂ ਦਾ ਉਲਝਣਾ ਨਹੀਂ ਜਾਇਜ਼ ਨਹੀਂ। ਲੇਕਿਨ ਉਹਨਾਂ ਨੇ ਕੀਤਾ, ਉਹਨੂੰ ਜਦੋਂ ਉਹਨੇ ਉੱਥੇ ਹਾਲਾਤ ਉਹਨਾਂ ਦਾ ਉਹਨਾਂ ਦੀ ਸਪਸ਼ਟੀਕਰਨ ਦਿੱਤੇ, ਸਪਸ਼ਟੀਕਰਨ ਜਦੋਂ ਗੱਲਾਂ ਬਾਤਾਂ ਸੀ, ਉਹਨੇ ਉੱਥੇ ਉਹਨੇ ਕਿਹਾ ਜੀ ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਮਾਫ਼ੀ ਮੰਗਦਾ, ਉਹਨੇ ਕਿਹਾ ਲਿਖੋ, ਉੱਥੇ ਉਹਨੇ ਮਾਫ਼ੀਨਾਮਾ ਲਿਖਿਆ ਆਪਣੇ ਵੱਲੋਂ ਵੀ ਮੇਰੇ ਕੋਲ ਗਲਤੀ ਹੋ ਗਈ ਜੀ, ਮੈਂ ਨਹੀਂ ਕਰਨਾ ਚਾਹੁੰਦਾ, ਮੈਨੂੰ ਨਹੀਂ ਹੋ ਗਿਆ, ਮੇਰੇ ਕੋਲ ਮੈਂ ਇਹਦੀ ਮੰਨਦਾ ਸਲਦਾ। ਉਹਨਾਂ ਨੂੰ ਉਸ ਗਲਤੀ ਨੂੰ ਮੰਨ ਕੇ ਉਹਨਾਂ ਨੇ ਵੇਖੋ ਸਿੰਘ ਸਾਹਿਬ ਨੇ ਆਪ ਉਹਨੂੰ ਸਜ਼ਾ ਨਹੀਂ ਕੋਈ ਦਿੱਤੀ, ਉਹਨੇ ਕਿਹਾ ਵੀ ਇਹ ਸਿਆਸੀ ਪਾਰਟੀ ਆ, ਸਿਆਸੀ ਪਾਰਟੀ ਦਾ ਇੱਕ ਬੰਦਾ, ਸਿਆਸੀ ਬੰਦਾ, ਇਹਨੇ ਸਿਆਸੀ 'ਤੇ ਤਾਂ ਰਹਿੰਦਿਆਂ ਇਹਨੇ ਅਕਾਲ ਤਖਤ ਸਾਹਿਬ ਦੇ ਨਾਲ ਆਹ ਗਲਤ ਇਹਨੇ ਪਰਿਭਾਸ਼ਾ ਕੀਤੀ ਹੈ, ਇਹਨੂੰ ਪਾਰਟੀ 'ਚੋਂ ਬਾਹਰ। ਉਹਨਾਂ ਨੂੰ ਪਾਰਟੀ ਨੂੰ ਉਹਨਾਂ ਲਿਖਿਆ ਵੀ ਪਾਰਟੀ ਨੂੰ ਵੀ ਇਹਨੂੰ ਆਪਣੀ ਪਾਰਟੀ ਦੇ ਵਿੱਚੋਂ 10 ਸਾਲਾਂ ਲਈ ਇਹਨੂੰ ਪਾਰਟੀ 'ਚੋਂ ਕਾਰਜ ਕੀਤਾ ਜਾਵੇ ਅਤੇ 10 ਸਾਲ ਤੱਕ ਇਹਨੂੰ ਦੁਬਾਰਾ ਪਾਰਟੀ 'ਚ ਨਾ ਲਿਆ ਜਾਵੇ। ਉਹਦੇ ਲਈ ਸਰਾ ਬਲਵਿੰਦਰ ਸਿੰਘ ਭੁੰਦੜ ਜਿਹੜੇ ਇਸ ਵਕਤ ਵਰਕਿੰਗ ਪ੍ਰਧਾਨ ਨੇ, ਉਹਨਾਂ ਨੇ ਇਮੀਜੀਏਟ ਉਸ ਦਿਨ ਹੀ ਉਹਨਾਂ ਦੀ ਬਿਆਨ ਮੀਡੀਆ 'ਚ ਆਇਆ ਸੀਗਾ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜੋ ਵੀ ਆਦੇਸ਼ ਆਏ ਉਹਦੀ ਅਸੀਂ ਪਾਲਣਾ। ਪਰ ਇੱਕ ਗੱਲ ਹੋਰ, ਕੱਲ੍ਹ ਮੈਂ ਪਰ ਉਹਦੇ ਮੈਂ ਦੱਸਾਂ ਜੀ ਹਰਮੀ ਪਰ ਉਹਦੇ 'ਚ ਅਕਾਲੀ ਦਲ ਨੇ ਉਸ ਨੂੰ ਅਜੇ ਤੱਕ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ ਨਹੀਂ ਗਾ, ਪਾਰਟੀ 'ਚੋਂ ਬਾਹਰ ਨਹੀਂ ਕੱਢਿਆ। ਉਹ ਜਿਹੜਾ ਇੱਕ ਬੜਾ ਉਹਦੇ ਲਈ ਇਹਨਾਂ ਨੇ ਡਰਾਮੇ ਕਰਕੇ ਕੀਤਾ ਕਿ ਉਹਨੇ ਆਪਣਾ ਇੱਕ ਅਸਤੀਫਾ ਦਿੱਤਾ, ਇਹਨਾਂ ਨੇ ਕਿਹਾ ਸੀ ਅਸਤੀਫਾ ਪ੍ਰਵਾਨ ਕਰ ਲਿਆ, ਜਦੋਂ ਕਿ ਅਕਾਲ ਤਖਤ ਸਾਹਿਬ ਦਾ ਦੇਸ਼ ਇਹ ਨਹੀਂ ਗਾ, ਅਕਾਲ ਤਖਤ ਦਾ ਦੇਸ਼ ਹੈ ਵੀ ਇਹਨੂੰ ਪਾਰਟੀ 'ਚੋਂ ਫਾਰਗ ਕੀਤਾ ਜਾਵੇ ਅਤੇ 10 ਸਾਲ ਤੋਂ ਇਹ 'ਤੇ ਲਾਈ ਦੇਵੇ ਨਹੀਂ ਲੈਣਾ। ਫਿਰ ਹਾਲੇ ਵੀ ਚਤਰਾਈਆਂ ਇਹ ਇਹ ਚਤਰਾਈ ਹੈ ਜੀ। ਅਤੇ ਜਿਹੜਾ ਹੁਣ ਨਵੇਂ ਤੌਰ 'ਤੇ ਜਿੱਦਾਂ ਸੁਖਬੀਰ ਬਾਦਲ ਬਾਰੇ ਜਿਹੜਾ ਇੱਕ ਡੈਪੂਟੇਸ਼ਨ ਇਹਨਾਂ ਦਾ ਮਿਲਣ ਵਾਸਤੇ ਗਿਆ, ਉਹਦੇ 'ਚ ਵੀ ਜਾਣਾ ਬਣਦਾ ਨਹੀਂ ਸੀ, ਜਾਣਾ ਨਹੀਂ ਸੀ ਚਾਹੀਦਾ, ਕਿਉਂਕਿ ਜੇ ਇਹਦਾ ਅਕਾਲ ਤਖਤ ਦਾ ਦੇਸ਼ ਹੈ ਤਾਂ ਉਹਦੇ 'ਚ ਤੁਸੀਂ ਤੁਹਾਨੂੰ ਕੀ। ਲੇਕਿਨ ਜੇ ਆਪਣੇ ਵੱਲੋਂ ਮਿਲਣ ਗਏ ਵੀ ਨੇ, ਉਹ ਸਿੰਘ ਸਾਹਿਬ ਨੇ ਬੜਾ ਕਲੀਅਰਲੀ ਕਰ ਦਿੱਤਾ ਕਿ ਜਿਹੜਾ ਤਨਖਾਹੀ ਆ ਉਹ ਤਨਖਾਹੀ ਆ ਰਹਿੰਦਾ। ਇਹਨਾਂ ਨੇ ਅੰਦਰ ਜਾ ਕੇ ਕਿਹਾ ਜੀ ਸਾਨੂੰ ਅਕਾਲ ਤਖਤ ਜੀ ਸੁਖਬੀਰ ਸਿੰਘ ਬਾਦਲ ਨੂੰ ਇਲੈਕਸ਼ਨ ਲੜਨ ਦੀ ਜਿਹੜੀ ਆ ਉਹ ਅਲਾਓ ਕੀਤਾ ਜਾਵੇ। ਇੱਕ ਗੱਲ ਹੋਰ ਦੱਸੋ, ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੌਮ ਦੀ ਅਗਵਾਈ ਕਰਦੇ ਸੀ ਦਮਦਮੀ ਟਕਸਾਲ ਦੀ, ਹੈ ਨਾ, ਜੇਕਰ ਅੱਜ ਉਹ ਹੁੰਦੇ ਇਸ ਤਰ੍ਹਾਂ ਕੋਈ ਜਥੇਦਾਰ ਨੂੰ ਧਮਕੀ ਦੇ ਸਕਦਾ ਸੀ, ਕੀ ਬਣ ਜਾਣੇ ਸੀ ਹਾਲਾਤ? ਮੈਨੂੰ ਲੱਗਦਾ ਤੁਸੀਂ ਬਹੁਤ ਨੇੜੇ ਹੋ ਬਚਿਆ ਉਹਨਾਂ ਨੂੰ, ਬਹੁਤ ਉਹਨਾਂ ਦਾ ਸੁਭਾਅ ਤੁਸੀਂ ਜਾਣਿਆ। ਜੇ ਸੰਤ ਜਰਨੈਲ ਸਿੰਘ ਪ੍ਰੈਜ਼ੀਡੈਂਟ ਦੀ ਕੁਛ ਉਹਨਾਂ, ਚਲੋ ਉਹਨਾਂ ਦੀ ਤਾਂ ਉਹ ਗੁਰੂ ਦੇ ਪਾਣੀ ਅਨੁਸਾਰ ਆ ਜਿਹੜੀ ਉਹਨਾਂ ਦੀ ਸ਼ਹੀਦ ਹੋਈ ਆ, ਜੇ ਉਸ ਸੋਚ ਦਾ ਹੀ ਇਸ ਵਕਤ ਕੋਈ ਓਡਾ ਵੱਡਾ ਕੋਈ ਸਟੇਟਸ ਵਾਲਾ ਹੁੰਦਾ ਤਾਂ ਪੰਜਾਬ ਦੇ ਇਸ ਤਰ੍ਹਾਂ ਦੇ ਸਿੱਖਾਂ ਦੇ ਹਾਲਾਤ ਹੀ ਨਹੀਂ ਸੀ ਬਣਨੇ। ਜਦੋਂ ਦੇ ਹਾਲਾਤ ਜਦੋਂ 2015 'ਚ ਬਣੇ ਨਾ, ਜੇ ਸੰਤ ਜਰਨੈਲ ਸਿੰਘ ਜਿੱਡਾ ਕੋਈ ਇਸ ਤਰ੍ਹਾਂ ਕੋਈ ਮੁਖੀ ਟਕਸਾਲ ਦਾ ਹੁੰਦਾ ਤਾਂ ਉਸ ਵਕਤ ਹੀ ਇਹਦੇ ਹੱਲ ਨਿਕਲ ਜਾਣੇ ਸੀ। ਇਹ ਸਾਡੀ ਕੌਮ ਦੀ ਤਰਾਸਦੀ ਹੋ ਗਈ ਆ ਕਿ ਸਾਡੇ ਕੋਲ 5 ਐਸੀਆਂ ਪਰਸਨੈਲਿਟੀਆਂ ਨਹੀਂ ਹੈਗੀਆਂ ਜਿਨ੍ਹਾਂ ਕੋਲ ਜਾ ਕੇ ਆਪਾਂ ਜਿਹੜੀਆਂ ਪਹਿਲੇ ਸਮੇਂ 'ਤੇ 5 ਇਸ ਤਰ੍ਹਾਂ ਦੇ ਹੁੰਦੇ ਸੀ ਜਦੋਂ ਕੋਈ ਉਲਝਣ ਪੈ ਜਾਂਦੀ ਸੀ ਅਤੇ ਜਾ ਕੇ ਉਹਨਾਂ ਕੋਲ ਹੱਲ ਲੱਭਦੇ ਸੀ। ਬਿਲਕੁਲ, ਕੋਈ ਲੀਡਰ ਨਹੀਂ ਮਿਲ ਰਿਹਾ। ਹੁਣ ਵੀ ਅਕਾਲੀ ਦਲ ਦੀ ਵੀ ਜਿਹੜੀ ਹੋਂਦ ਇਸ ਵਕਤ ਖਤਰੇ 'ਚ ਆ ਨਾ, ਵੋਟ ਬਣ ਗਈ ਸ਼੍ਰੋਮਣੀ ਕਮੇਟੀ ਦੇ ਲਾ ਰਹੇ, ਮੈਂ ਇਸ ਵਕਤ ਪੰਥ ਦੇ ਹਮਲੇ ਬਹੁਤ ਹੋ ਰਹੇ ਨੇ, ਪਰ ਉਹਦਾ ਹੱਲ ਇਹ ਆ
कि आपां सारिआं नूं सोच नूं अकाल तख्त साहिब दे समर्पित रहना चाहीदा, जिहड़े अकाल तख्त साहिब दे फैसले होण उहदे नाल आपां नूं उहदे नाल रहना ते उदों मगरों अकाली दल की शाख नूं वधाउणा बहुत जरूरी आ। एक अकाली दल एक किसे परिवार का नहीं गा, किसे जाति नहीं गा, एक जमात आ। यह सिखां दी सोच की गल आ, ਇਹ ਸਿੱਖਾਂ ਦੀਆਂ ਪਰੰਪਰਾਵਾਂ ਦੀ ਉਹਦੀ ਰਿਪ੍ਰੈਜ਼ੈਂਟ ਕਰਦਾ। ਪਰ ਇੱਥੇ ਤਾਂ ਅਕਾਲੀ ਦਲ ਬਾਦਲ ਲੱਗਦਾ ਰਿਹਾ ਨਾਲ, ਉਹ ਫਿਰ ਇਹ ਲਾਉਂਦੇ ਰਹੇ ਪੋਸਟਰਾਂ ਤੇ ਵੀ। ਜੇ ਵੇਖੋ ਦੂਸਰਾ ਇਹ ਕਿ ਜਿਹੜਾ ਅਕਾਲੀ ਦਲ ਦੀ ਹੋਂਦ ਜਦੋਂ ਬਣੀ ਚੰਗੀ, ਇਹਨਾਂ ਦੀਆਂ ਸਰਕਾਰਾਂ ਆਈਆਂ, ਇਹਨਾਂ ਨੇ ਉਹ ਸਿੱਖ ਪਰੰਪਰਾਵਾਂ ਨੂੰ ਤਲਾਂਜਲੀ ਦਿੱਤੀ। ਆਲ ਇੰਡੀਆ ਸਿੱਖਸ ਨੂੰ ਫੈਡਰੇਸ਼ਨ ਦਾ ਜਿਹੜਾ ਪਲੇਟਫਾਰਮ ਸੀ ਉਹਨਾਂ ਨੇ ਕਲੋਜ਼ ਕਰਤਾ, ਜਿੱਥੋਂ ਕਿ ਨਵੀਂ ਲੀਡਰਸ਼ਿਪ ਪੈਦਾ ਹੋਣੀ। ਉਹ ਲੀਡਰ ਕੀ ਅਕਾਲੀ ਦਲ ਇਹ ਸੀ, ਅਕਾਲੀ ਦਲ ਬਾਣੀ ਬਾਣੇ ਗੁਰਮਤ ਦੇ ਧਾਰਨੀ, ਅੰਮ੍ਰਿਤ ਵੇਲੇ ਦਾ ਜਿਹੜਾ ਅਕਾਲੀ ਹੁੰਦਾ ਸੀ ਉਹ ਅੰਮ੍ਰਿਤ ਵੇਲੇ ਦਾ ਧਾਰਨੀ ਹੁੰਦਾ ਸੀ, ਉਹ ਅੰਮ੍ਰਿਤਧਾਰੀ ਹੁੰਦਾ ਸੀ ਤੇ ਬਾਣੀ ਪੜ੍ਹਦਾ ਸੀ ਤੇ ਲੋਕਾਂ 'ਚ ਵਿਚਰਦਾ ਸੀ। ਇਹਨਾਂ ਨੇ ਜਦੋਂ ਉਹ ਬੰਦ ਕਰਦੇ ਨਾ, ਹੁਣ ਉਹ ਅਕਾਲੀ ਦਲ ਦੀ ਤਰਾਸ ਕੀ ਇਹ ਹੋ ਗਈ ਕਿ ਅਕਾਲੀ ਦਲ 'ਚ ਗੁਰਮਤ ਇਸ ਵਕਤ 5 ਮੈਂਬਰ ਵੀ ਅਕਾਲੀ ਦਲ 'ਚ ਅੰਮ੍ਰਿਤਧਾਰੀ ਨਹੀਂ ਹੈਗੇ। ਇਹ ਬੜੀ ਸਾਡੇ ਲਈ ਇੱਕ ਬੜਾ ਚਿੰਤਾ ਦਾ ਵਿਸ਼ਾ। ਇੱਕ ਗੱਲ ਹੋਰ, ਆਪਣੀ ਇੰਟਰਵਿਊ ਥੋੜ੍ਹੀ ਲੰਬੀ ਚੱਲੇਗੀ, ਲਾਸਟ ਸਵਾਲ, ਜਿਹੜੀ ਹੁਣ ਪ੍ਰਧਾਨਗੀ ਦੀ ਚੋਣ ਹੋਣ ਜਾ ਰਹੀ ਹੈ, ਇੱਕ ਪਾਸੇ ਅਕਾਲੀ ਦਲ ਸੁਧਾਰ ਲਹਿਰ ਦੇ ਉਮੀਦਵਾਰ ਨੇ ਬੀਬੀ ਜਗੀਰ ਕੌਰ ਪ੍ਰਧਾਨ ਰਹੇ ਨੇ, ਕਾਫੀ ਉਹਨਾਂ ਦਾ ਵੀ ਤਜਰਬਾ ਹੈ, ਤੇ ਅਕਾਲੀ ਦਲ ਨੇ ਹਾਲ ਆਪਣਾ ਉਮੀਦਵਾਰ ਐਲਾਨਿਆ ਨਹੀਂ, ਕੀ ਹੋਣ ਵਾਲਾ, ਕੀ ਲੱਗਦਾ ਤੁਹਾਨੂੰ, ਤੁਹਾਡਾ ਤਜਰਬਾ ਕੀ ਕਹਿੰਦਾ, ਕੌਣ ਇਸ ਵਾਰ ਪ੍ਰਧਾਨਗੀ ਦੇ ਵਿੱਚ ਬਾਜੀ ਮਾਰ ਸਕਦਾ? ਕਿਉਂਕਿ ਅਕਾਲੀ ਦਲ ਇਸ ਸਮੇਂ ਅਜਿਹੇ ਹਾਲਾਤ ਦੇ ਵਿੱਚ ਖੜਾ, ਅਜਿਹੇ ਸੰਕਟ ਦੇ ਵਿੱਚ ਘਿਰ ਚੁੱਕਿਆ ਹੈ ਕਿ ਪਤਾ ਨਹੀਂ ਚੱਲ ਰਿਹਾ ਉਹਨਾਂ ਦੇ ਲੀਡਰਾਂ ਨੂੰ ਵੀ ਕੀ ਕਰਨ ਅੱਗੇ, ਕਿਉਂਕਿ ਚਾਰੇ ਪਾਸੋਂ ਘਿਰ ਚੁੱਕੇ ਆ, ਪੋਲੀਟੀਕਲ ਦੇ ਤੌਰ ਤੋਂ ਵੀ, ਧਾਰਮਿਕ ਤੌਰ 'ਤੇ ਵੀ। ਇਹ ਵੈਸੇ ਨਾ ਜੀ, ਮੈਂ ਸਮਝਦਾ ਵੀ ਸਾਡੀ ਬਦਕਿਸਮਤੀ ਆ ਕਿ ਸ਼੍ਰੋਮਣੀ ਕਮੇਟੀ ਜਿਹੜੀ ਧਾਰਮਿਕ ਸੰਸਥਾ, ਜਦੋਂ ਕਿ ਗੁਰਦੁਆਰਿਆਂ ਦਾ ਜਦੋਂ ਪ੍ਰਧਾਨ ਬਣਾਉਣਾ ਤਾਂ ਉਹਦੇ 'ਚ ਚੋਣਾਂ ਨਹੀਂ ਹੋਣੀਆਂ ਚਾਹੀਦੀਆਂ, ਉਹ 'ਚ ਸਰਬਸੰਮਤੀ ਹੁੰਦੀ ਆ, ਸਿਲੈਕਸ਼ਨ ਹੁੰਦੀ ਆ, ਜੋ ਕਿ ਸਿਲੈਕਸ਼ਨ ਜਦੋਂ ਹੁੰਦੀ ਆ ਉਹ ਹੁੰਦੀ ਆ ਗੁਣਾਂ ਦੀ, ਜਦੋਂ ਚੋਣ ਹੁੰਦੀ ਉਹ ਸਿਰਾਂ ਦੀ ਹੁੰਦੀ ਆ, ਉਹਦੇ 'ਚ ਬੰਦੇ ਸਿਆਣਿਆਂ ਦੇ ਨਹੀਂ, ਉਹ 'ਚ ਤਾਂ ਜਿਹੜਾ ਚਤਰ ਹੈ ਉਹ ਬਣਦਾ। ਆਹ ਵੀ ਜਿਹੜੀ ਹੁਣ ਹੋ ਰਹੀ ਹੈ ਬਦਕਿਸਮਤੀ ਆ ਕਿ ਜਿਹੜਾ ਆਪਸ 'ਚ ਖਹਿਬਾਜ਼ੀ ਹੋ ਗਈ, ਹੁਣ ਆਪਾਂ ਇੱਕ ਦੂਸਰੇ ਦੇ ਗੁਣ ਲੋਕਾਂ ਨੂੰ ਔਗਣ ਦੱਸ ਰਹੇ ਹਾਂ, ਇੱਕ ਦੂਸਰੇ ਵਿਰੁੱਧ ਬੋਲ ਰਹੇ ਹਾਂ, ਇਹ ਬਹੁਤ ਮਾੜੀ ਗੱਲ ਆ। ਜੇ ਇਸ ਵਕਤ ਸਥਿਤੀ ਕਿਤੇ ਅਕਾਲ ਤਖ਼ਤ ਸਾਹਿਬ ਦੇ ਨਾਲ ਇਸ ਤਰ੍ਹਾਂ ਦੀ ਨਾ ਸਥਿਤੀ ਬਣੀ ਹੁੰਦੀ ਤਾਂ ਅਕਾਲ ਤਖ਼ਤ ਸਾਹਿਬ 'ਚ ਇੰਟਰਵੀਨ ਵੀ ਕਰ ਸਕਦੇ ਸੀ, ਜਿਸ ਦਾ ਅਕਾਲ ਤਖ਼ਤ ਸਾਹਿਬ ਵੱਲੋਂ ਇਹ ਗੱਲਾਂ ਹੋ ਸਕਦੀਆਂ ਸੀ ਵੀ ਆਓ ਮਿਲ ਬੈਠ ਕੇ ਤੁਸੀਂ ਕਰੋ, ਤੁਸੀਂ ਇੱਦਾਂ ਦਾ ਲੋਕਾਂ 'ਚ ਖਿੱਲੀ ਨਾ ਡਾਓ। ਲੇਕਿਨ ਇਹ ਵੀ ਜਿਸ ਤਰ੍ਹਾਂ ਦਾ ਬਣ ਰਿਹਾ ਹਾਲਾਤ, ਅਕਾਲੀ ਦਲ ਦੀ ਪੁਜੀਸ਼ਨ ਬਹੁਤ ਇਸ ਵਕਤ ਡਾਵਾਂਡੋਲ ਹੋਈ ਆ, ਜੋ ਸੁਖਬੀਰ ਸਿੰਘ ਦੀਆਂ ਕਾਰਵਾਈਆਂ ਕਰਕੇ, ਵਿਰਸੇ ਦੇ ਬੋਲ ਬਾਲੇ ਕਰਕੇ, ਜਿਹੜਾ ਜੋ ਬੋਲ ਰਿਹਾ ਹੁਣ ਵੀ ਬੋਲ ਰਿਹਾ, ਉਹਦਾ ਵੀ ਲੋਕਾਂ ਨੇ ਗੁੱਸਾ ਮਾਰਿਆ, ਉਹ ਚੀਜ਼ ਦਾ ਅਸਰ ਪਏਗਾ, ਉਹਦਾ ਅਸਰ ਪੈ ਰਿਹਾ ਜਿਹੜੇ ਸ਼੍ਰੋਮਣੀ ਕਮੇਟੀ ਵਾਲਿਆਂ ਦੇ ਮੈਂਬਰ ਨੇ ਉਹਨਾਂ 'ਤੇ ਅਸਰ ਪੈ ਰਿਹਾ। ਪਰ ਇਹ ਸਾਨੂੰ ਹੈ ਵੀ ਆਪਣੀ ਜਿਹੜੀ ਜ਼ਮੀਰ ਦੀ ਆਵਾਜ਼ ਨੂੰ ਜ਼ਰੂਰ ਕਾਇਮ ਰੱਖਣਾ ਚਾਹੀਦਾ, ਜੇ ਸਾਡੀ ਜ਼ਮੀਰ ਆ ਅਤੇ ਤਾਂ ਹੀ ਸਾਡਾ ਸਰੀਰ ਆ, ਜੇ ਸਾਡਾ ਸਰੀਰ ਚੱਲਣਾ ਅਤੇ ਦੁਨੀਆ ਜੇ ਵਿਚਰਨਾ ਸਮਾਜ 'ਚ ਤਾਂ ਉੱਥੇ ਜ਼ਮੀਰ ਦੀ ਗੱਲ ਆ, ਕਿਉਂਕਿ ਜਿਹਦੀ ਜ਼ਮੀਰ ਹੋਵੇ, ਜਿੱਦਾਂ ਸੰਤ ਜਰਨੈਲ ਸਿੰਘ ਜੀ ਦੀ ਜ਼ਮੀਰ ਹੀ ਉਹਦੀ ਫੋਟੋ ਵੀ ਵਿਕਦੀ ਆ, ਬਿਲਕੁਲ, ਜਿਹਦੀ ਜ਼ਮੀਰ ਮਰ ਜਾਵੇ ਉਹਦੀ ਫੋਟੋ ਨਹੀਂ ਵਿਕਦੀ। ਸਹੀ ਗੱਲ ਆ, ਸਹੀ ਗੱਲ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਜ਼ਿਆਦਾ ਬਹੁਤ ਚੰਗਾ ਲੱਗਾ ਜੀ ਤੁਸੀਂ ਆਏ ਸਾਰਿਆਂ ਨੂੰ, ਅਤੇ ਸਾਡੀ ਬੇਨਤੀ ਆ ਕਿ ਜਿਹੜਾ ਸਮਾਜ, ਸਿੱਖ ਸਮਾਜ ਆ, ਚੜ੍ਹਦੀ ਕਲਚਰ ਰਹੇ, ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਹੋਵੇ। ਸਿੰਘ ਸਾਹਿਬ ਗਿਆਨੀ ਰਵੀਰ ਸਿੰਘ ਦੇ ਅਸੀਂ ਅਰਦਾਸ ਕਰਦੇ ਹਾਂ, ਉਹ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਕੌਮ ਨੂੰ ਚੰਗੀ ਸੁਚੱਜੀ ਅਗਵਾਈ ਦਿੰਦੇ ਰਹਿਣ ਜੀ। ਸੰਤ ਜਰਨੈਲ ਸਿੰਘ ਪਿੰਡਰਾਂ ਵਾਲਿਆਂ ਦੇ ਸਾਥੀ ਭਾਈ ਸਰਬਜੀਤ ਸਿੰਘ ਸੋਲ ਸਾਡੇ ਨਾਲ ਸੀ, ਤਾਂ ਇਹਨਾਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਨਾਲ ਵੀ ਮੁਲਾਕਾਤ ਕੀਤੀ ਆ। ਲੰਬੀਆਂ ਡੂੰਘੀਆਂ ਵਿਚਾਰ ਚਰਚਾਵਾਂ ਉਹਨਾਂ ਦੇ ਨਾਲ ਕੀਤੀਆਂ ਨੇ, ਅਤੇ ਖਾਸ ਕਰਕੇ ਇਹਨਾਂ ਨੇ ਮੰਗ ਕੀਤੀ ਹੈ ਕਿ ਜੋ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਦਿੱਤਾ ਗਿਆ ਸੀ, ਕਿਉਂਕਿ ਹੁਣ ਜਦੋਂ ਸੁਖਬੀਰ ਬਾਦਲ ਨੇ ਗਲਤੀਆਂ ਆਪਣੀਆਂ ਕਬੂਲ ਕਰ ਲਈਆਂ ਨੇ, ਉਸ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਹੈ, ਕਿਉਂਕਿ ਸੁਖਬੀਰ ਬਾਦਲ ਦਾ ਗ੍ਰਹਿ ਮੰਤਰੀ ਸੀ, ਅਕਾਲੀ ਦਲ ਦਾ ਪ੍ਰਧਾਨ ਸੀ, ਕਿਉਂਕਿ ਸਾਰੇ ਹੁਕਮ ਸੀ ਜਿਹੜੇ ਉਹ ਮੁੱਖ ਮੰਤਰੀ ਨੇ ਦੇਣੇ ਹੁੰਦੇ ਨੇ, ਤਾਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਤਾਂ ਫਿਰ ਜਦੋਂ ਫਕਰੇ ਕੌਮ ਉਹਨਾਂ ਨੂੰ ਦਿੱਤਾ ਗਿਆ ਤਾਂ ਹੁਣ ਉਹ ਜਦੋਂ ਗਲਤੀਆਂ ਮੰਨ ਲਈਆਂ ਗਈਆਂ ਨੇ, ਅਕਾਲੀ ਦਲ ਦੇ ਪ੍ਰਧਾਨ ਨੇ ਮੰਨ ਲਈਆਂ ਨੇ, ਗ੍ਰਹਿ ਮੰਤਰੀ ਜਿਹੜੇ ਤਤਕਾਲੀ ਸੀ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਮੰਨ ਲਈਆਂ ਨੇ, ਤਾਂ ਫਿਰ ਫਕਰੇ ਕੌਮ ਵੀ ਉਹਨਾਂ ਤੋਂ ਵਾਪਸ ਲਿਆ ਜਾਣਾ ਚਾਹੀਦਾ। ਪਹਿਲਾਂ ਹੋਰ ਵੀ ਕਈ ਆਗੂ ਮੰਗ ਕਰ ਚੁੱਕੇ ਨੇ, ਤਾਂ ਹੁਣ ਸੋਲ ਸਾਹਿਬ ਨੇ ਵੀ ਮੰਗ ਕਰ ਦਿੱਤੀ ਹੈ ਕਿ ਫਕਰੇ ਕੌਮ ਉਹਨਾਂ ਦੇ ਪਰਿਵਾਰ ਤੋਂ ਵਾਪਸ ਲੈਣਾ ਚਾਹੀਦਾ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, ਰੋਜ਼ਾਨਾ ਸਪੋਕਸਮੈਨ, TV ਮੋਹਾਲੀ।